जस टीवी देख रहे हो तुसीं, मैं के पी सिंह तुहाडा स्वागत करता। जम्मू कश्मीर बारे सस्पेंस बहुत दिनों तो बरकरार सीगा ते ओह सस्पेंस टुट्टिया ते सस्पेंस टुट्टण दे नाल धारा 370 ते फैसला आ चुकिया। धारा 370 ते फैसला आउण दे नाल जम्मू कश्मीर आ जिहड़ा ओह सूबे दे वजूद विच नहीं रहेगा ते दो भागां दे विच जम्मू कश्मीर नूं वंडिया जाएगा। उस बारे हजे फैसले होने हैं, पर जम्मू कश्मीर के लद्दाख है जिहड़ा वक्खरा किया जाएगा, केंद्र शासित प्रदेश बना दिता जाएगा तो जम्मू कश्मीर भी केंद्र शासित प्रदेश का दर्जा मिलेगा। ये बहुत सारे सवाल है जिन्हें फैसले होने हैं, पर धारा 370 के फैसले के नाल भारतीय जनता पार्टी की मजबूत दावेदारी लई केंद्र सरकार ये कहती है कि जम्मू कश्मीर है जिहड़ा वह मुख्य धारा में शामिल हो जाएगा, विकास की राह है जिहड़ी वह फड़ लवेगा, भ्रष्टाचार मुक जाएगा, अत्तवाद की जड़ सी धारा 370 जिसको खत्म किया गया। यहोजे बहुत सारे सवाल है, बहुत सारे दावे जोड़े किए जा रहे हैं, क्या विरोध भी किया गया, जिन्होंने विरोध किया उन्होंने कहा कि लोकतंत्र का कतल किया गया, डेमोक्रेसी लिए ब्लैक डे हैगा। बहुत सारे यहोजे सवाल भी पूछे गया तो कई थान पर इस इतिहासिक दसा गया, कई थान पर इसे जश्न मनाए जा रहे हैं। क्या यह जश्न के विरोध के विचाले असी एक सवाल पूछेंगे कि मुख धारा में जम्मू कश्मीर जम्मू कश्मीर से धारा 370 अच्छ बहस इसलिए कर रहे हैं। टू पॉइंट में तुम पॉइंट टू पॉइंट दस दिए, जम्मू कश्मीर पुनर्गठन बिल 2019 राज्यसभा में पेश किया गया, केंद्र सरकार के फैसले से राज्यसभा में भारी हंगामा होया। धारा 370 से केंद्र सरकार के फैसले से सियासत तप चुकी है। PDP के MP ने राज्यसभा में अपने कपड़े तक पाड़ ले, विरोध में NC कांग्रेस सपा GDU TMC ते CPI ने, पक्ष में बसपा AIDMK YSRCP TDP ते आम आदमी पार्टी है। जम्मू कश्मीर नूं केंद्र शासित प्रदेश बनाउण दी तजवीज़ है, जम्मू कश्मीर तो लद्दाख नूं वख करन दी तजवीज़ है। जम्मू कश्मीर दियां मुख सियासी धिरां दे नुमाइंदे नज़रबंद है ते सुरक्षा बंदोबस्त सख्त है। इन्हां विच दो साबका मुख्यमंत्री ने जम्मू कश्मीर के पंजाब विच जश्न अते विरोध उत्ते रोक लगा दी गई है। कश्मीरी विरोध विद्यार्थियों की सुरक्षा लई हुक्म जारी किए गए हैं। पंजाब के मुख्यमंत्री कैप्टन अमरिंदर सिंह ने इस नूं गैर संवैधानिक फैसला दस्सिया। सवाल एक पुछांगे, वड्डा सवाल इस डिबेट के पूछा जाएगा, जम्मू कश्मीर ते केंद्र के फैसले नाल कित्थे की बदलेगा। कौमी ते कौमांतरी पद्धत का ही जिक्र कर रहे हैं, कित्थे की बदलेगा, इस सवाल से बहस करांगे। पैनल साडा मौजूद हैगा, उन्हां तुहाडा तारुफ करा रहा विक्रमजीत सिंह सीनियर पत्रकार ने। विक्रमजीत सिंह तुहाडा बहुत स्वागत है। हरजीत सिंह भुल्लर भारतीय जनता पार्टी के बुलारे, भुल्लर साहब तुहाडा बहुत स्वागत है। कमलजीत सिंह CPIML के बुलारे ने, कमलजीत सिंह तुहाडा बहुत स्वागत है। इन्होंने विरोध भी किया है। प्रोफेसर मनजीत सिंह पोलिटिकल एनालिस्ट तौर पर साडे नाल रहेंगे। प्रोफेसर मनजीत सिंह तुहाडा बहुत स्वागत है। सब तो पहला सवाल हरजीत सिंह भुल्लर तुहानू, हरजीत सिंह भुल्लर तुहानू बधाई किस गल दी दईए। भुल्लर साहब बधाई इस गल दी दो कि जिहड़ी 70 सालां तों जिस चीज़ नूं लटकाया जा रहा सीगा और जिस चीज़ के उत्ते कश्मीर के कुछ खानदानी जिहड़े नेता सीगे वो रोटियां सेक रहे थे और कुछ ऐसे नेता जिहड़े पाकिस्तान के इशारों से नचते सी उत्थों के पैसों के उत्ते काम करते सीगे और उसकी एजेंसियों के नाल रल के हिंदुस्तान के खिलाफ जिहड़ा हैगा इत्थे अग उगलदे सीगे और हिंदुस्तान की सिक्योरिटी लैके इत्थे रहिंदे सीगे। अज वो फैसला जिहड़ा कोई लै नहीं सकिया सीगा, अज वो फैसला सरकार ने लिया है। अज वो प्रदेश जिहड़ा मुफ्ती परिवार ते अब्दुल्ला परिवार चों कौन पाकिस्तान के नाँ ते रोटियां सेकदा सी, देखो इस ते कोई लुकाई नहीं हैगा। मुफ्ती मोहम्मद सैयद ते जिहड़े उन्हां दी बेटी है अज भी उहदी जिहड़ी स्टेटमेंटां ने उह पाकिस्तान दी बोली बोलदे ने। तुसीं उहनां नाल क्यों चले गए फिर? तुहानूं इक चीज़ दस्सना चाहुंदे आ कि 2015 दे विच जिहड़ी BJP ने उहनां नाल कौड़ा कुट भर के जिहड़ा इक सरकार बनाई और उह प्रॉपर एक सिस्टम दे विच बनाई गई सी कि पहलां सरकार बनाओ उत्थे देखो उत्थे जदों तुहाडा आपणा उत्थे कुछ बन जांदा है उस तों बाद उहनूं तोड़ लो सी और असीं उह कीता भी और अज ये कोई जिहड़ा अज फैसला होया कि अज तो नहीं शुरू है 2015 तो ही जिहड़ा सी डेमोक्रेसी लिए ब्लैक डे है। देखो जिहड़े लोकां दीआं अज दुकानां बंद हो गईआं उन्होंने कहणगे ब्लैक डे, अज उन्हां लोकां नूं पुछो जिहड़े लोकां नूं अगे आस नज़र आउणी शुरू हुई है भी कल नूं इत्थे हुण कोई डिवेलपमेंट स्टार्ट होगी, इत्थे सरकार जिहड़ी हैगी आ इत्थे किसे बगैर रोक टोक तों जिहड़ा हैगा इत्थे काम शुरू करेगी, लोगों को रुजगार मिलेगा, लोगों को नौकरियां मिलनगियां तो उन्होंने लोगों को खुशी है। लेकिन जिन्हें लोगों की दुकानदारी बंद हुई है कुछ लोगों की उन्होंने तो कहेंगे ब्लैक डे। जम्मू कश्मीर के जश्न मनाया जाएगा कि नहीं? बिल्कुल मनाया जाऊगा जो उत्थे खोल दी जाएगी। बिल्कुल मनाया जाऊगा, मनाया जाऊगा। ठीक है कमलजीत सिंह, ये तो मैं तुम्हें एक चीज क्लियर कर देना एक मिनट कि 15 अगस्त को देख लियो तुम हर जिला हेडक्वार्टर जो ने उन्होंने तिरंगा लहराया जाएगा। जम्मू कश्मीर के जश्न मनाया जाएगा बिल्कुल सारी जगह उत्थे सिक्योरिटी विच ढिल। 15 अगस्त देखियो तुम जो इंडिपेंडेंस डे है वह किस तरह मनाया जाऊगा। कमलजीत सिंह
ਤੁਹਾਨੂੰ ਕੀ ਤਕਲੀਫ ਹੈ? ਅੱਜ ਜਮਹੂਰੀਅਤ ਦੇ ਸਾਡੇ ਹਿੰਦੁਸਤਾਨ ਦੇ ਇਤਿਹਾਸ ਦਾ ਸਭ ਤੋਂ ਕਾਲਾ ਦਿਨ। ਜੇ ਇਹ ਫੈਸਲਾ ਇੰਨਾ ਡੈਮੋਕ੍ਰੈਟਿਕ ਹੁੰਦਾ, ਜੇ ਇਹ ਫੈਸਲਾ ਸੱਚਮੁੱਚ ਜੰਮੂ ਕਸ਼ਮੀਰ ਦੇ ਲੋਕਾਂ ਦੇ ਇੰਨੇ ਪੱਖ 'ਚ ਹੁੰਦਾ, ਅਤੇ 35,000 ਵਾਧੂ ਸਿਪਾਹੀ, ਬਾਵਜੂਦ ਕਿ 500,000 ਦੇ ਕਰੀਬ ਆਲਰੇਡੀ ਉੱਥੇ ਮੌਜੂਦ ਨੇ, ਅਤੇ 35,000 ਦੀ ਫੋਰਸ ਉੱਥੇ ਰਸ਼ ਇੰਨਾ ਕਰਨੀ ਪੈਂਦੀ, ਇਹ ਉਸ ਫੈਸਲਾ ਹੈ ਜਿਹਨੂੰ ਬੰਦੂਕ ਦੀ ਨੋਕ 'ਤੇ ਕੀਤਾ ਗਿਆ ਹੈ। ਇਹ ਆਰਮੀ ਦੀ ਬੰਦੂਕ ਦੀ ਨੋਕ 'ਤੇ ਕੀਤਾ ਗਿਆ ਫੈਸਲਾ, ਇਹਨੂੰ ਜਮਹੂਰੀਅਤ ਦੇ ਫੈਸਲੇ ਦੇ ਤੌਰ ਦੇ ਉੱਤੇ ਦੇਖਣਾ ਮੈਨੂੰ ਲੱਗਦਾ ਬਿਲਕੁਲ ਹੀ ਸਾਡੀ ਪੋਲੀਟੀਕਲ ਅੱਖ, ਸਾਡਾ ਪੋਲੀਟੀਕਲ ਟੀਰ ਹੈ, ਜੇ ਅਸੀਂ ਇਸ ਨੂੰ ਹਲੇ ਵੀ ਐਂ ਸਮਝ ਰਹੇ ਹਾਂ ਕਿ ਇਹ ਬਹੁਤ ਜਮਹੂਰੀ ਕੋਈ ਫੈਸਲਾ ਹੋਇਆ। ਦੂਜੀ ਜਿਹੜੀ ਧਾਰਾ 370 ਦੇ ਹੱਕ ਵਿੱਚੋਂ, ਅਸੀਂ ਬਿਲਕੁਲ ਅਸੀਂ ਕਹਿੰਦੇ ਧਾਰਾ 370 ਜਿਹੜੀ ਹੈਗੀ ਆ ਉਹ ਪੁਲ ਹੈ ਜਿਹਦੇ ਨਾਲ ਜੰਮੂ ਕਸ਼ਮੀਰ ਹਿੰਦੁਸਤਾਨ ਦੇ ਨਾਲ ਜੁੜਿਆ ਹੋਇਆ। ਅੱਜ ਹਿੰਦੁਸਤਾਨ ਦੀ ਸਰਕਾਰ ਨੇ ਉਹ ਪੁਲ ਉਡਾ ਦਿੱਤਾ, ਪੁਲ ਉਡਾ ਦਿੱਤਾ। ਇਹਦਾ ਜਿਹੜਾ ਇਸ ਤੋਂ ਬਾਅਦ ਜਿਹੜੇ ਕਸ਼ਮੀਰੀ ਲੋਕ ਇਹ ਕਹਿ ਰਹੇ ਨੇ ਕਿ ਹਿੰਦੁਸਤਾਨ ਦੀ ਸਰਕਾਰ ਉੱਥੇ ਆਕਿਊਪਾਇਰ ਹੈ, ਅਤੇ ਅਸਲ ਦੇ ਵਿੱਚ ਉਹ ਸਟੇਟਸ ਮੈਂ ਸਮਝਦਾ ਉਹ ਇਸ ਪੁਲ ਨੂੰ ਉਡਾਉਣ ਤੋਂ ਬਾਅਦ ਉਹ ਸਟੇਟਸ ਬਣਦਾ। ਅੱਜ ਸਾਡਾ ਉਹ ਸਮਝੌਤਾ ਜਿਹੜਾ ਟੁੱਟ ਜਾਂਦਾ 1947 ਜਿਹੜਾ ਸਮਝੌਤਾ ਹੋਇਆ ਸੀ 1947 ਤੋਂ ਬਾਅਦ, ਉਸ ਸਮਝੌਤੇ ਦੇ ਟੁੱਟਣ ਤੋਂ ਬਾਅਦ ਜਿਹੜੀ ਸਾਡੀ ਉੱਥੇ ਪ੍ਰੈਜੈਂਸ ਹੈਗੀ ਹੈ ਉਹ ਇੱਕ ਆਕਿਊਪਾਇਰ ਵਾਲੀ ਪ੍ਰੈਜੈਂਸ ਬਣ ਜਾਣੀ ਹੈ। ਇਹ ਇਸ ਕਿਸਮ ਦੀ, ਔਰ ਇਹ ਇੰਟਰਨੈਸ਼ਨਲ ਕੋਰਟ ਆਫ ਜਸਟਿਸ 'ਚ ਮਾਮਲਾ ਕੁਝ ਲੋਕ ਲਿਜਾ ਰਹੇ ਨੇ, ਅਤੇ ਉੱਥੇ ਵੀ ਇਹ ਚੀਜ਼ਾਂ ਜਿਹੜੀਆਂ ਨੇ ਹੋ ਸਕਦਾ ਕਿਸੇ ਰੂਪ ਦੇ ਵਿੱਚ ਸਾਹਮਣੇ ਆਉਣ। ਠੀਕ ਹੈ, ਪ੍ਰਸਮਜੀਤ ਸਿੰਘ, ਤੁਹਾਡੇ ਪਹਿਲਾ ਕਮੈਂਟ ਬਤੌਰ ਪੋਲੀਟੀਕਲ ਐਨਲਿਸਟ। ਇਹ ਜੇ ਤੁਸੀਂ ਇਹਦੇ ਬਾਰੇ ਜੋ ਅੱਜ ਘਟਨਾ ਹੋਈ ਹੈ ਇਹਨੂੰ ਮੈਂ ਮੰਦਭਾਗੀ ਸ਼ਬਦ ਬਹੁਤ ਹੀ ਪੋਲਾਈਟ ਹੈਗਾ ਆ, ਇਹ ਕਸ਼ਮੀਰ ਦੇ ਲੋਕਾਂ ਦਾ, ਜੰਮੂ ਕਸ਼ਮੀਰ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਉਹਦੇ 'ਚ ਠੀਕ ਹੈ ਜੰਮੂ ਦੀ ਹਿੰਦੂ ਪਾਪੂਲੇਸ਼ਨ ਸੈਲੀਬ੍ਰੇਟ ਵੀ ਕਰ ਸਕਦੀ ਆ, ਹੋਰ ਵੀ ਹੈ ਜੋ ਜਿਹੋ ਜਿਹਾ ਮਾਹੌਲ ਉੱਥੇ ਦਾ ਧਾਰਮਿਕ ਫਿਰਕਾ ਪ੍ਰਸਤੀ ਦਾ ਬਣਿਆ ਹੋਇਆ, ਪਰ ਇਹਦੇ 'ਚ ਇੰਟੈਂਸ਼ਨ ਇਹ ਹੈਗੀ ਹੈ ਕਿ ਕਸ਼ਮੀਰ ਨੂੰ ਆਕੂਪਾਈ ਕਰਕੇ ਉੱਥੇ ਨੂੰ ਉਹਨੂੰ ਬਾਕੀ ਸਾਰੇ ਹਿੰਦੁਸਤਾਨ ਲਈ ਖੋਲ੍ਹ ਕੇ ਉਸਨੂੰ ਹਿੰਦੂ ਮੈਜੋਰਿਟੀ ਕਰਤਾ ਜਾਏ, ਅਤੇ ਫਿਰ ਚੋਣਾਂ ਕਰਵਾਈਆਂ ਜਾਣ, ਅਤੇ ਫਿਰ ਆਪਣਾ ਉੱਥੇ ਰਾਜ ਪਰਮਾਨੈਂਟਲੀ ਕੀਤਾ ਜਾਏ। ਇਸ ਕਿਸਮ ਦੀਆਂ ਟੈਂਸ਼ਨਾਂ ਜਿਹੜੀਆਂ, ਇਹਦਾ ਇਹ ਨਹੀਂ ਸੋਚਿਆ ਗਿਆ ਕਿ ਇਹਦਾ ਬਾਕੀ ਸਮੁੱਚੇ ਦੇਸ਼ ਦੇ ਵਿੱਚ ਕੀ ਅਸਰ ਹੋਊਗਾ। ਜਿਹੜਾ ਇੰਸਟਰੂਮੈਂਟ ਆਫ ਐਕਸੈਸ਼ਨ ਆ, ਜਿਹਦੀ ਉਹਦਾ ਧਾਰਾ 7ਵੀਂ ਹੈਗੀ ਆ, ਜਿਹਦੇ ਤਹਿਤ ਇਹ ਵਾਅਦਾ ਕੀਤਾ ਗਿਆ ਸੀ ਕਿ ਹਿੰਦੁਸਤਾਨ ਕਸ਼ਮੀਰ ਨਾਲ ਬਿਲਕੁਲ ਕੋਈ ਉਹਦੇ 'ਚ ਇੰਟਰਫੀਅਰ ਨਹੀਂ ਕਰੂਗਾ, ਉਹਦੇ ਨਾਲ ਟਿੰਕਰ ਨਹੀਂ ਕਰੂਗਾ ਕਿਸੇ ਵੀ ਉਹਨਾਂ ਦੀ ਆਟੋਨਮੀ ਦੇ ਨਾਲ। ਉਸ ਨੂੰ ਕਰ ਅੱਜ ਜੋ ਕੀਤਾ ਗਿਆ ਜਿਤਨਾ ਧੱਕੇ ਦੇ ਨਾਲ ਉਹਨਾਂ ਨੂੰ ਆਪਣੇ ਨਾਲ, ਇਸ ਤਰ੍ਹਾਂ ਤੁਸੀਂ ਕਿਸੇ ਨੂੰ ਵੀ ਕਰ ਸਕਦੇ ਆ, ਤੁਸੀਂ ਪੰਜਾਬ ਨੂੰ ਵੀ ਕਰ ਸਕਦੇ ਆ, ਤੁਸੀਂ ਕਿਸੇ ਵੀ ਸੂਬੇ ਨੂੰ, ਕੋਈ ਵੀ ਬੰਦਾ ਅੱਜ ਤੁਹਾਨੂੰ ਇਸ ਗੱਲ 'ਤੇ ਫੁੱਲ ਨਹੀਂ ਚੜਾਊਗਾ। ਜਿਹੜਾ ਵੀ ਥੋੜ੍ਹਾ ਬਹੁਤ ਵੀ ਡੈਮੋਕ੍ਰੈਟਿਕ ਮਾਇੰਡ ਆ ਉਹ ਕਹੂਗਾ ਕਿ ਇਹ ਕੀ ਗੱਲ ਹੋਈ, ਤੁਸੀਂ ਲੋਕਾਂ ਦੇ ਰਾਜ ਕਰਨਾ ਜਾਂ ਜਗ੍ਹਾ ਦੇ ਰਾਜ ਕਰਨਾ? ਤੁਸੀਂ ਜਗ੍ਹਾ ਦੇ ਉੱਤੇ ਤਾਂ ਕਬਜ਼ਾ ਕਰ ਲਿਆ ਬੰਦੇ ਭੇਜ ਕੇ, ਫੋਰਸ ਭੇਜ ਕੇ, ਪਰ ਲੋਕਾਂ ਦੇ ਮਨਾਂ ਨੂੰ ਕਿਵੇਂ ਜਿੱਤੋਗੇ? ਉਹਨਾਂ ਨੂੰ ਤੁਸੀਂ ਦੂਰ ਕਰ ਲਿਆ। ਮੈਂ ਥੋੜੀ ਐਗਜ਼ਾਮਪਲ ਲੈਣਾ ਚਾਹੁੰਗਾ ਪ੍ਰਸਮਜੀਤ ਸਿੰਘ। ਆਮ ਆਦਮੀ ਪਾਰਟੀ ਹਮੇਸ਼ਾ ਕਹਿੰਦੀ ਹੈ ਕਿ ਦਿੱਲੀ ਨੂੰ ਪੂਰਾ ਰਾਜ ਦਾ ਦਰਜਾ ਦਿੱਤਾ ਜਾਵੇ, ਆਮ ਆਦਮੀ ਪਾਰਟੀ ਬੀਜੇਪੀ ਦੀ ਸਪੋਰਟ ਕਰਦੀ ਪਈ ਹੈ। ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਇਹ ਉਹ ਪਾਰਟੀ ਹੈਗੀ ਆ ਜਿਹੜੀ ਕਿ ਦਿੱਲੀ ਵਾਸਤੇ ਹੋਰ ਸਿਆਸਤ ਕਰਦੀ, ਜੰਮੂ ਕਸ਼ਮੀਰ ਵਾਸਤੇ ਹੋਰ ਸਿਆਸਤ ਕਰਦੀ? ਬਿਲਕੁਲ। ਇਹਦਾ ਮਤਲਬ ਕੀ ਹੈ? ਕੇਪੀ ਸਿੰਘ, ਇਹ ਮੌਕਾ ਪ੍ਰਸਤੀ ਹੈ, ਇਹ ਉੱਥੇ ਦੇਖ ਕੇ ਵੋਟਾਂ ਦਾ ਜੋੜ ਤੋੜ, ਚੋਣਾਂ ਆਉਣ ਵਾਲੀਆਂ ਆ, ਕਿਤੇ ਦਿੱਲੀ ਦੇ ਹਿੰਦੂ ਮੈਜੋਰਿਟੀ ਜਿਹੜੀ ਸਪਾ ਤੇ ਬਸਪਾ ਵੀ ਅਲੱਗ ਅਲੱਗ ਰਾਹ ਤੇ ਆ। ਬਿਲਕੁਲ, ਜਿਹੜੀ ਬਸਪਾ ਆ ਉਹਦਾ ਤਾਂ ਤੁਹਾਨੂੰ ਕੋਈ ਉਹਦੇ ਬਿਨ ਪੈਂਦੇ ਦੇ ਲੋਟਾ ਆ, ਜਿੱਧਰ ਨੂੰ ਮਰਜ਼ੀ ਰੜ ਜਾਂਦਾ, ਜਿੱਧਰ ਨੂੰ ਪਤਾ ਨਹੀਂ। ਹੁਣ ਆਪਾਂ ਮੇਰੇ ਕੋਲ ਬਹੁਤਾ ਨਾ ਘਵਾਓ, ਉਹ ਕੋਈ ਉਹਦੇ ਭਰਾ ਦੇ ਕੇਸ ਕੂਸ ਬਣੇ ਆ, ਕੋਈ ਦੇਣ ਲੈਣ ਹੋਗੀ, ਮਤਲਬ ਉਹਦੇ ਇਹ ਕੋਈ ਪਾਰਟੀਆਂ ਉਸ ਤਰ੍ਹਾਂ ਦੀਆਂ ਨਹੀਂ ਹੈ ਕਿ ਜਿੰਨਾ ਉਸ ਤਰੀਕੇ ਨਾਲ ਮੈਟਰ ਕਰਦੀਆਂ, ਪਰ ਉਹਨਾਂ ਨੇ ਇਹ ਜ਼ਰੂਰ ਦਿਖਾਤਾ ਕਿ ਕੀ ਉਹ ਆਪਣੇ ਲਈ ਹੈ, ਆਪਣੀ ਲੀਡਰਸ਼ਿਪ ਲਈ ਹੈ, ਜਾਂ ਸੱਤਾਧਾਰੀ ਧਿਰ ਦੇ ਲਈ ਹੈ, ਜਾਂ ਲੋਕਾਂ ਲਈ ਹੈ। ਇਹ ਫੈਸਲਾ ਅੱਜ ਕਰਨਾ ਸੀ। ਤੁਸੀਂ ਕੀ ਅਸੂਲਾਂ ਲਈ, ਕਾਨਸਟੀਟਿਊਸ਼ਨ ਲਈ ਖੜ੍ਹੇ ਆ, ਦੇਸ਼ ਦੇ ਸੰਵਿਧਾਨ ਲਈ ਖੜ੍ਹੇ ਆ ਜਿਸ ਲਈ ਸੰਵਿਧਾਨ ਬਣਿਆ, ਜਾਂ ਤੁਸੀਂ ਆਪਣੀ ਸੱਤਾ ਨੂੰ ਬਚਾਉਣ ਲਈ ਉਹਦੇ ਲਈ ਖੜ੍ਹੇ ਆ? ਤੁਹਾਨੂੰ ਖਤਰੇ 'ਚ ਲੱਗਦਾ? ਹਾਂਜੀ, ਤੁਹਾਨੂੰ ਸੰਵਿਧਾਨ ਖਤਰੇ 'ਚ ਲੱਗਦਾ? ਖਤਰੇ 'ਚ ਹੀ ਨਹੀਂ ਹੈ, ਉਹਦੀ ਸ਼ੁਰੂਆਤ ਹੋ ਗਈ ਹੈ, ਪਹਿਲੀ ਗੱਲ। ਦੂਜੀ ਗੱਲ ਮੈਂ ਇਹ ਵੀ ਕਹਿੰਦਾ ਹਾਂ ਕਿ ਸ਼ੁਰੂਆਤ ਦੇ ਨਾਲ ਨਾਲ ਮੈਂ ਤਾਂ ਭੁੱਲਰ ਸਾਹਿਬ ਬਾਹਰ ਬੈਠੇ, ਮੈਂ ਤਾਂ ਕਹਿ ਹੀ ਰਿਹਾ ਸੀਗਾ, ਮੈਂ ਕਿਹਾ ਤੁਸੀਂ ਪ੍ਰਚੂਨ ਦਾ ਜੋ ਕੰਮ ਸ਼ੁਰੂ ਕੀਤਾ ਆ ਰਿਟੇਲ ਦਾ, ਥੋੜ੍ਹਾ ਥੋੜ੍ਹਾ ਕਰਤਾ, ਕਦੀ ਆਹ ਕਾਨੂੰਨ ਬਦਲਤਾ, ਕਦੀ ਆ, ਤੁਸੀਂ 52 ਦਿਨ ਦੀ ਟੋਟਲ, 7 ਤਰੀਕ ਤੱਕ 52 ਦਿਨ ਦੀ ਪਾਰਲੀਮੈਂਟ ਹੋਣੀ ਆ, 28 ਐਕਟ ਪਾਸ ਕਰ ਦਿੱਤੇ, 28 ਮਸ਼ੀਨ ਲਾਈ ਹੋਈ ਐਕਟ ਪਾਸ ਕਰਨ ਦੀ, ਇਸ ਤਰ੍ਹਾਂ ਕਦੀ ਹੋਇਆ ਹੀ ਨਹੀਂ। ਔਰ ਜੇ ਤੁਸੀਂ ਕਰਨਾ, ਮੈਂ ਕਹਿੰਦਾ ਤੁਸੀਂ ਇੱਕੋ ਵਾਰੀ ਅੱਜ ਕਰ ਦਿਓ, ਕਾਨਸਟੀਟਿਊਸ਼ਨ ਪਰਾਂ ਮਾਰੋ ਚੱਕ ਕੇ, ਕੋਈ ਲੋੜ ਨਹੀਂ ਹੈਗੀ, ਕਰ ਲਓ ਜੋ ਕਰਨਾ। ਪਰ ਇੱਕ ਗੱਲ ਹੋਊਗੀ ਕਿ ਇਹ ਦੇਸ਼ ਦੇ ਲਈ ਜੋ ਅੱਜ ਰਵਾਇਤ ਪਾਈ ਹੈ, ਇਹ ਆਉਣ ਵਾਲੇ ਸਮੇਂ 'ਚ ਇਹਦੇ ਰੈਪਰਕਸ਼ਨ ਸਾਡੇ ਜਮਹੂਰੀਅਤ ਲਈ, ਸਾਡੇ ਲੋਕਤੰਤਰ ਲਈ, ਔਰ ਸਾਡੇ ਸੰਵਿਧਾਨ ਲਈ ਬੜੇ ਭਿਆਨਕ ਹੋਣਗੇ। ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਬਹੁਤ ਸੰਜੀਦਾ ਮੁੱਦਾ ਹੈਗਾ, ਅਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਸੰਜੀਦਾ ਚਰਚਾ ਹੋਵੇ ਬਿਨਾਂ ਰੋਲੇ ਗੋਲੇ ਤੋਂ, ਕਿਉਂਕਿ ਰੋਲਾ ਗੋਲਾ ਤਾਂ ਪਹਿਲਾਂ ਹੀ ਬਹੁਤ ਪੈ ਰਿਹਾ ਹੈਗਾ। ਬ੍ਰੇਕ ਤੋਂ ਵਾਪਸ ਆਵਾਂਗੇ, ਵਿਕਰਮਜੀਤ ਸਿੰਘ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਸੰਵਿਧਾਨ ਨੂੰ ਖਤਰਾ ਜਤਾਇਆ ਜਾ ਰਿਹਾ ਹੈਗਾ, ਉਸ ਸਵਾਲ ਦੇ ਨਾਲ
कि कौमी ਅਤੇ ਕਮਾਂਤਰੀ ਪੱਧਰ ਤੇ ਇਸ ਫੈਸਲੇ ਦਾ ਕੀ ਅਸਰ ਹੋਵੇਗਾ ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜ਼ਰੂਰ। ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ ਜੰਮੂ ਕਸ਼ਮੀਰ ਤੇ ਕੇਂਦਰ ਦੇ ਫੈਸਲੇ ਨਾਲ ਕਿੱਥੇ ਕੀ ਬਦਲੇਗਾ, ਇਸੇ ਸਵਾਲ ਤੇ ਅਸੀਂ ਬਹਿਸ ਕਰ ਰਹੇ ਹਾਂ। ਪੈਨਲ ਸਾਡਾ ਮੌਜੂਦ ਹੈਗਾ ਵਿਕਰਮਜੀਤ ਸਿੰਘ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ, ਪਹਿਲਾ ਸਵਾਲ ਮੇਰਾ ਇਹ ਹੈਗਾ ਕਿ ਪ੍ਰੋਫੈਸਰ ਮਨਜੀਤ ਸਿੰਘ ਕਹਿ ਰਿਹਾ ਕਿ ਸੰਵਿਧਾਨ ਨੂੰ ਖਤਰੇ ਦੀ ਸ਼ੁਰੂਆਤ ਹੋ ਚੁੱਕੀ ਹੈ, ਦੂਜਾ ਸਵਾਲ ਇਹ ਹੈ ਕਿ ਕੌਮੀ ਤੇ ਕਮਾਂਤਰੀ ਪੱਧਰ ਤੇ ਇਸ ਫੈਸਲੇ ਨਾਲ ਕੀ ਅਸਰ ਹੋਵੇਗਾ। ਵਿਕਰਮਜੀਤ ਨਹੀਂ, ਆਈ ਥਿੰਕ ਵੀਲ ਫਸਟ ਕਮ ਟੂ ਦੀ ਕੁਐਸਚਨ ਕਿ ਇਹ ਅੱਜ ਜਿਹੜਾ ਫੈਸਲਾ ਹੋਇਆ ਇਹਦੇ ਸਰਕਮਸਟੈਂਸਿਸ ਕੀ ਸੀ, ਬਿਕੋਜ਼ ਯੂ ਮਸਟ ਬੀ ਵੈਰੀ ਕਲੀਅਰਲੀ ਅੰਡਰਸਟੈਂਡ। ਦੇਖੋ ਬੀਜੇਪੀ ਦੇ ਮੈਨੀਫੈਸਟੋ ਵਿੱਚ ਇਹ ਕਲੀਅਰਲੀ ਸੀਗਾ ਕਿ ਦੇ ਵਿਲ ਐਬਰੋਗੇਟ 370 ਐਂਡ 35A, ਇਹਨਾਂ ਦੇ ਬੀਜੇਪੀ 2019 ਬੜਾ ਸਟਰੋਂਗ ਮੈਂਡੇਟ ਲੈ ਕੇ ਆਈ ਹੈ ਵਿਦ ਓਵਰਵੈਲਮਿੰਗ ਮੈਜੋਰਿਟੀ। ਨਾਓ ਦੇਵਰ ਉਹਨਾਂ ਨੇ ਕਰਨਾ ਸੀਗਾ, ਬਟ ਦੇ ਪ੍ਰੈਸੀਪਟੇਟਿਡ ਦਿਸ ਡਿਸੀਜਨ, ਇਹਨੂੰ ਪ੍ਰੀਐਮਪਟ ਕੀਤਾ, ਮੀਨਸ ਜਲਦੀ ਕੀਤਾ, ਜਲਦੀ ਕੀਤਾ ਅਮਰੀਕਾ ਔਰ ਇਹ ਬਿਲਕੁਲ ਉਹ ਅਫਗਾਨਿਸਤਾਨ ਵਿੱਚ ਜਿਹੜੀ ਟਰੰਪ ਔਰ ਇਮਰਾਨ ਦੀ ਮੀਟਿੰਗ ਹੈ, ਔਰ ਟਰੰਪ ਦਾ ਦੋ ਵਾਰੀ ਬਾਰ ਬਾਰ ਕਹਿਣਾ ਕਿ ਮੈਂ ਕਸ਼ਮੀਰ ਉੱਪਰ ਮੀਡੀਏਟ ਕਰਨ ਲਈ ਤਿਆਰ ਹਾਂ, ਉਹਨੂੰ ਕਾਊਂਟਰ ਕਰਨ ਲਈ, ਬਿਕੋਜ਼ ਨਾਓ ਬਾਈ ਚੇਂਜਿੰਗ ਦ ਵੈਰੀ ਸਟੇਟਸ ਆਫ ਜੰਮੂ ਕਸ਼ਮੀਰ, ਟਰੰਪ ਔਰ ਪਾਕਿਸਤਾਨ ਨੂੰ ਇੱਕ ਬੜਾ ਮੁਸ਼ਕਲ ਕੰਪਲੀਕੇਸ਼ਨ ਪੈ ਗਈ ਕਿ ਹਾਊ ਡੂ ਦੇ ਨਾਓ ਐਡਰੈਸ ਦ ਇਸ਼ੂ, ਬਿਕੋਜ਼ ਨਾਓ ਇੰਡੀਆ ਕਹਿੰਦੀ ਇਹ ਤਾਂ ਸਟੇਟ ਸੀਗੀ ਨਹੀਂ ਜਿਹੜੀ ਡਿਸਪਿਊਟਡ ਸੀਗੀ। ਪਾਕਿਸਤਾਨ ਦੀ ਜਿਹੜਾ ਰਿਐਕਸ਼ਨ ਹੁਣ ਆ ਰਿਹਾ, ਯੂ ਕੈਨ ਸੀ ਉਹਨਾਂ ਦੇ ਰਿਐਕਸ਼ਨ ਨਾਲ ਕਿ ਪਾਕਿਸਤਾਨ ਇਹਦੇ ਨਾਲ ਕਾਫੀ ਪਰੇਸ਼ਾਨ, ਜੁਆਇੰਟ ਸੈਸ਼ਨ ਸੱਦ ਲਿਆ, ਜੁਆਇੰਟ ਸੈਸ਼ਨ ਸੱਦਿਆ ਉਹਨਾਂ ਨੇ। ਪਾਕਿਸਤਾਨ ਦੀ ਮੇਨ ਆਰਗੂਮੈਂਟ ਇਹ ਹੈਗੀ ਹੈ ਕਿ ਇਹ ਇੰਡੀਆ ਹੈਜ਼ ਨੋ ਰਾਈਟ ਟੂ ਯੂਨੀਲੈਟਰਲੀ ਚੇਂਜ ਦ ਸਟੇਟਸ ਆਫ ਜੰਮੂ ਕਸ਼ਮੀਰ ਵਿਦਆਊਟ ਰੈਫਰੈਂਸ ਟੂ ਇੰਟਰਨੈਸ਼ਨਲ ਲਾਜ਼, ਕਿਉਂਕਿ ਡਿਸਪਿਊਟਿਡ ਸਟੇਟ ਆ। ਪਾਕਿਸਤਾਨ ਨੂੰ ਇੱਕ ਬੜਾ ਵੱਡਾ ਸਵਾਲ ਇਹ ਉੱਠਦਾ ਹੈ ਕਿ 1963 ਵਿੱਚ ਉਹਨਾਂ ਨੇ ਆਕਿਉਪਾਈਡ ਜੰਮੂ ਕਸ਼ਮੀਰ ਵਿੱਚ ਸ਼ਖਸਗਾਮ ਵੈਲੀ ਨੂੰ ਚਾਈਨਾ ਨੂੰ ਕਿਉਂ ਸੀਡ ਕੀਤਾ ਅੰਡਰ ਦ ਸਿਨੋ ਪਾਕ ਬਾਊਂਡਰੀ ਅਗਰੀਮੈਂਟ ਆਫ 1963, ਉਹਨਾਂ ਨੇ ਫਿਰ ਕਿਉਂ ਯੂਨੀਲੈਟਰਲੀ ਸੀਡ ਕੀਤਾ ਚਾਈਨਾ ਨੂੰ ਸ਼ਖਸਗਾਮ ਵੈਲੀ ਇਫ ਦੇ ਵਾਂਟ ਇੰਡੀਆ ਟੂ ਰਿਮੇਨ ਆਲਸੋ ਦ ਸੇਮ। ਸੋ ਇਹਨਾਂ ਦਾ ਜਿਹੜਾ ਸਰਕਮਸਟੈਂਸ ਸੀਗਾ ਕਿ ਜਲਦੀ ਡਿਸੀਜਨ ਲਿੱਤੀ ਹੈ ਇਹਨਾਂ ਨੇ, ਇਜ਼ ਬਿਕੋਜ਼ ਆਫ ਦੀ ਅਫਗਾਨਿਸਤਾਨ ਸਿਚੁਏਸ਼ਨ, ਪਾਕਿਸਤਾਨ ਦੀ ਜਿਹੜੇ ਬੈਟ ਅਟੈਕਸ ਹੋ ਰਹੇ ਨੇ ਬਾਰਡਰ 'ਤੇ, ਉਹਨਾਂ ਦੀ ਇਨਫਿਲਟਰੇਸ਼ਨ ਅਟੈਂਪਟ, LOC 'ਤੇ ਫਾਇਰਿੰਗ, ਟੈਂਸ਼ਨ ਰਾਈਜ਼ਿੰਗ, ਔਰ ਕੋਈ ਅਟੈਕ ਹੋ ਜਾਂਦਾ ਬੜਾ ਵੱਡਾ ਅਤੇ ਮਿਲਟਰੀ ਐਸਕਲੇਸ਼ਨ ਆਫ ਕੌਨਫਲਿਕਟ ਵਾਜ਼ ਇਨਐਵੀਟੇਬਲ। ਨਾਓ ਕਮਸ ਅ ਕੁਐਸਚਨ ਕਿ ਇਹ ਇੱਕ ਬਹੁਤ ਵੱਡੀ ਡਿਸੀਜਨ ਹੈ ਵਿਦ ਵੈਰੀ ਫਾਰ ਰੀਚਿੰਗ ਇੰਪਲੀਕੇਸ਼ਨਸ ਫੋਰ ਇੰਡੀਆ ਐਂਡ ਸਾਊਥ ਏਸ਼ੀਆ। ਅਗਰ ਤਾਂ ਜਿਸ ਤਰ੍ਹਾਂ ਹੁਣ ਇਹ ਗੱਲ ਕਰਦੇ ਨੇ ਕਿ ਜੰਮੂ ਕਸ਼ਮੀਰ ਵਿੱਚ ਇਹਦਾ ਰਿਐਕਸ਼ਨ ਕੀ ਹੈ, ਦੇਖੋ ਲਦਾਖ ਦੇ ਪੀਪਲ ਬੁੱਧਿਸਟ ਹੈ ਵੈਲਕਮਡ ਇਟ, ਜੰਮੂ ਵਿੱਚ ਵੀ ਪੋਜ਼ਿਟਿਵ ਵਾਈਬਸ ਨੇ, ਬਟ ਜਿਹੜੀ ਮੈਜੋਰਿਟੀ ਆਫ ਦਾ ਪਾਪੂਲੇਸ਼ਨ ਆਫ ਜੰਮੂ ਕਸ਼ਮੀਰ ਹੈ ਆਫ ਦੀ ਸਟੇਟ ਇਜ਼ ਮੁਸਲਿਮ ਮੈਜੋਰਿਟੀ, ਐਂਡ ਉਹਨਾਂ ਵਿੱਚ ਕੋਈ ਐਸੀ ਜੋਏ ਜਾਂ ਇਲੇਸ਼ਨ ਨਹੀਂ ਹੈ ਜੋ ਪੀਪਲ ਆਰ ਟਰਾਈਂਗ ਟੂ ਕਨਵੇ। ਨਾਓ ਹਾਓ ਦੇ ਰਿਐਕਟ ਟੂ ਦਿਸ ਸਿਚੁਏਸ਼ਨ ਲੋਂਗ ਟਰਮ ਵਿੱਚ, ਐਂਡ ਪਾਕਿਸਤਾਨ ਦੀ ਕਿੰਨੀ ਕਪੈਸਿਟੀ ਹੈ ਜੰਮੂ ਕਸ਼ਮੀਰ ਵਿੱਚ ਅੱਗ ਲਾਉਣ ਦੀ, ਉਹ ਡਿਟਰਮਿਨ ਕਰੇਗਾ ਕਿ ਇਹ ਜਿਹੜਾ ਡਿਸੀਜਨ ਅੱਜ ਲਿੱਤਾ ਹੈ ਇਹਦੇ ਰੈਮੀਫਿਕੇਸ਼ਨਸ ਇੰਡੀਆ ਲਈ ਪੋਜ਼ਿਟਿਵ ਨੇ ਜਾਂ ਨੈਗੇਟਿਵ ਨੇ। ਦੇਖੋ ਇਹ ਇੰਨਾ ਵੱਡਾ ਸਟ੍ਰੈਟੇਜਿਕ ਡਿਸੀਜਨ ਜਿਹੜਾ ਲਿੱਤਾ ਹੈ ਔਰ ਇਹਦੇ ਵਿੱਚ ਇੰਨੀ ਅਨਸਰਟਨਟੀ ਹੈ, ਜਾਂ ਤਾਂ ਇਹਦਾ ਆਊਟਕਮ ਪੋਜ਼ਿਟਿਵ ਰਹੇਗਾ ਇਨ ਦਾ ਲੋਂਗ ਟਰਮ ਫੋਰ ਇੰਡੀਆ, ਠੀਕ ਹੈ, ਜਾਂ ਇਹਦੇ ਨਾਲ ਬਹੁਤ ਬਰਬਾਦੀ ਆ ਸਕਦੀ ਹੈ। ਵਿਕਰਮਜੀਤ ਸਿੰਘ, ਤੁਸੀਂ ਇੱਥੇ ਬਹਿ ਕੇ ਇਸ ਮੰਚ 'ਤੇ ਕਹਿੰਦੇ ਰਹੇ ਹੋ ਕਿ ਹਿੰਦੂਤਵ ਦਾ ਏਜੰਡਾ ਜੇ ਆਰਟੀਕਲ 370 ਜਾਂ 35A ਨੂੰ ਛੇੜਿਆ ਜਾਂਦਾ, ਅੱਜ ਵੀ ਤੁਸੀਂ ਉਸ ਸਟੈਂਡ 'ਤੇ ਖੜ੍ਹੇ ਹੋ? ਬਿਲਕੁਲ, ਉਹਨਾਂ ਦਾ ਏਜੰਡਾ ਹੈਗਾ ਹਿੰਦੁੱਤਵਾ ਦਾ ਟੂ ਐਬਰੋਗੇਟ 370 ਐਂਡ 35, ਉਹਨਾਂ ਦੇ ਮੈਨੀਫੈਸਟੋ ਵਿੱਚ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਟਾਈਮ ਤੋਂ ਆ ਰਿਹਾ ਹੈਗਾ, ਠੀਕ ਹੈ, ਅੱਜ ਉਹੀ ਕਹਿ ਰਹੇ ਸ਼ਿਆਮਾ ਪ੍ਰਸਾਦ ਮੁਖਰਜੀ ਸੁਪਨਾ ਪੂਰਾ ਹੋਇਆ। ਲੇਕਿਨ ਜੋ ਸਰਕਮਸਟੈਂਸ ਜੀਓਪੋਲੀਟੀਕਲ ਸਰਕਮਸਟੈਂਸਿਸ ਬਣ ਰਹੇ ਨੇ, ਦੇਖੋ ਵੀ ਆਰ ਟਾਕਿੰਗ ਆਫ ਡੈਮੋਕਰੇਸੀ ਇਨ ਇੰਡੀਆ, ਬਟ ਪਾਕਿਸਤਾਨ ਜਿਹੜਾ ਕੰਮ ਕਰ ਰਿਹਾ ਕਸ਼ਮੀਰ ਵਿੱਚ ਥਰੂ ਟੈਰਰਿਜ਼ਮ ਐਂਡ ਪ੍ਰੋਕਸੀ ਵਾਰ, ਦੈਟ ਇਜ਼ ਨੋਟ ਡੈਮੋਕਰੈਟਿਕ, ਠੀਕ ਹੈ। ਸੰਵਿਧਾਨ ਨੂੰ ਖਤਰਾ ਹੈ ਜੋ ਪ੍ਰੋਫੈਸਰ ਮਨਜੀਤ ਸਿੰਘ ਨੇ ਸੁਣਾਇਆ, ਸੰਵਿਧਾਨ ਨੂੰ ਬਿਲਕੁਲ ਖਤਰਾ ਹੈ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਰੂਟ ਅਡੋਪਟ ਕੀਤਾ ਹੈ ਕਿ ਤੁਸੀਂ ਅਸੈਂਬਲੀ ਨੂੰ ਡਿਸੋਲਵ ਕਰ ਦਿਓ, ਗਵਰਨਰਸ ਰੂਲ ਲਿਆਓ, ਦੈਨ ਯੂ ਯੂਜ਼ ਆਰਟੀਕਲ 3 ਆਫ ਦ ਕੰਸਟੀਟਿਊਸ਼ਨ ਟੂ ਬ੍ਰਿੰਗ ਇਨ ਦਿਸ ਸਟੇਟ ਨੂੰ ਤੋੜਤਾ, ਠੀਕ ਹੈ, ਅਤੇ ਜਿਹੜੀ ਪੁਰਾਣੀ ਸਟੇਟ ਤੀ ਉਹਨੂੰ ਖਤਮ ਕਰਤਾ। ਨਾਓ ਦਿਸ ਕੈਨ ਹੈਪਨ ਵਿਦ ਐਨੀ ਸਟੇਟ, ਓਕੇ, ਐਨੀ ਸਟੇਟ ਦਿਸ ਕੈਨ ਹੈਪਨ, ਠੀਕ ਹੈ, ਬਟ ਜੰਮੂ ਕਸ਼ਮੀਰ ਦੀ ਜਿਹੜੀ ਜੀਓਪੋਲੀਟੀਕਲ ਸਿਚੁਏਸ਼ਨ ਹੈ ਇਟ ਇਜ਼ ਨੋਟ ਅ ਨੋਰਮਲ ਡੋਮੈਸਟਿਕ ਪ੍ਰੋਬਲਮ, ਇਟ ਹੈਜ਼ ਹਿਊਜ ਇੰਟਰਨੈਸ਼ਨਲ ਰੈਮੀਫਿਕੇਸ਼ਨਸ, ਠੀਕ ਹੈ, ਦੋ ਐਨਮੀ ਦੇਸ਼ ਬੈਠੇ ਨੇ ਸਾਡੇ ਬਾਰਡਰ 'ਤੇ, ਉੱਥੇ ਅਨਸੈਟਲਡ ਫਰੰਟੀਅਰਸ ਨੇ, 70 years ਆਫ ਕੌਨਫਲਿਕਟ ਹਿਸਟਰੀ ਹੈ ਜੰਮੂ ਕਸ਼ਮੀਰ ਦੀ, ਸੋ ਵੀ ਕੈਨੋਟ ਸੀ ਇਟ ਆਲਸੋ ਥਰੂ ਅ ਨੋਰਮਲ ਪ੍ਰਿਜ਼ਮ ਆਫ ਡੈਮੋਕ੍ਰੇਸੀ, ਓਕੇ, ਸਮਟਾਈਮਸ ਯੂ ਹੈਵ ਟੂ ਰਿਜ਼ੋਰਟ ਟੂ ਸਟੇਟ ਕਰਾਫਟ, ਠੀਕ ਹੈ, ਭੁੱਲੋ ਸਰ, ਅਗਰ ਤਾਂ ਇਹ ਵਰਕਆਊਟ ਕਰ ਜਾਂਦਾ ਇੰਡੀਆ ਲਈ ਤਾਂ ਬਹੁਤ ਵਧੀਆ, ਅਗਰ ਨਹੀਂ ਕਰਦਾ ਇਟ ਵਿਲ ਬੀ ਦ ਵਰਸਟ ਡਿਜ਼ਾਸਟਰ, ਠੀਕ ਹੈ, ਭੁੱਲੋ ਸਰ।
जम्मू कश्मीर के लोग एक सवाल करते पे थानू कि तुसी टैरर अटैक का उन्होंने दबाव पा के ये सारे फैसले किए तुसी उन्होंने भरोसे में लेंदे हो सदा तुहाडे नाल खड़े होंदे इस तरह है कि 70 साल तो उन्होंने भरोसे ही ले रहे थे पर बार बार जो अटैक से जिहड़ा बैकस्टैबिंग से जो उसके जमहूरियत लीडर ने जो उसकी लीडरशिप सी वो करती रही है अगर उन्होंने दिल्ली के गलबात करने सद्या जाता सगा तो पहला वो पाकिस्तान के सराफतखाने चले जाते हैं उत्थे गलबात शुरू करते उतों की फीडअप करके उस बाद आते हैं देखो बहुत कुछ सहन किया 70 साल के और जी जमहूरियत की गल कर रहे हैं 125 करोड़ जनता अज खुश है 125 करोड़ जनता की अज जी इच्छा है वह पूरी हुई है कुछ लोगों की इच्छा नहीं पूरी हुई 125 करोड़ लोगों की इच्छा पूरी हुई है दूजा जी गल करते संविधान का कांड किया संविधान का कांड नहरू ने किया 1954 जो धारा 35A लवाई गई थी शेख अब्दुल्ला के कहने राष्ट्रपति के कोलों अज तो उस चीज़ को खत्म किया गया सगो जो कांड किया गया दुरुस्त किया गया उस धारा के उतने लोकल जड़िया लड़कियां सी अगर वो बाहर शादी कर लेंदियां सी उन्होंने अख्तियार खत्म हो जाते हैं बाहरले मुस्लिम्स का भी उत्थे अख्तियार कोई नहीं सीगा भी उत्थे जाके उत्थे जमीन लै सकन मैं कहता दूसरी कम्यूनिटी तो छड्डो तुसीं उन्हां चीज़ां नू अज खत्म किया गया पैदा कीते गए उत्थे जमीन है आम लोग लैणगे जां भारतीय जनता पार्टी के नुमाइंदे आ जां भारतीय जनता पार्टी के आगू ही लैणगे देखो कितें ये तो नहीं लिखा भी किन्ने लैनी जमीन जां किन्ने की करना है सारां दी ओपन कर दित्ती गई है स्टेट हर बंदे का उत्थे इख्तियार है हिंदुस्तान का हिस्सा है वो और अज हिंदुस्तान का वो हिस्सा बनया 70 साल तो बाद और बिल्कुल ठोक वजा के बनया और दूसरी गल जिहड़ी पहला हिस्सा नहीं सी भुल्लर साहब उसदे ते लड़दे रहे असीं कौन मानता सी हिस्सा हुण वी इत्थे बैठे होए इह कह रहे ने वाजपेई साहब दे दौर दी वी नकामी रही है देखो क्योंकि मनमोहन मोदी ने कहा कि वाजपेई साहब नूं बहुत याद आ रहे हैं मैं दस्या कि साडी चाहे वाजपेई साहब की सरकार सी असीं बड़ी कोशिश की गलबात थ्रू इहनूं सॉल्व करन दी लेकिन उत्थों दी जिहड़ियां लोकल पार्टी सीगियां लोकल जिहड़ी लीडरशिप सी जिहड़ी पाकिस्तान दे हत्थे चढ़ी हुई सी उन्होंने नहीं इन्हां गल्लां मन्निया दूसरी गल एक मैं प्रोफेसर मनजीत सिंह की गल कह देना चाहता जिहड़े कहिंदे सी वी थोक की दुकान खोल लो अज थोक च ही फैसला लिया गया अज चार चीज़ां इकट्ठियां कीतियां गईआं ने और साडी सरकार ने थोक वजा के दस्सदा वी जदों फैसला करना होवेगा असीं करांगे बिल्कुल बहुत ही रियलिस्टिक कंपैरिजन है और मैं कह रहा कि मैं लगता है विक्रमजीत उन्होंने बड़ा बैलेंस्ड करन दी कोशिश की हैगी है मामले नू लेकिन जिहड़े फैक्टर्स नोट किए ने वह जरा गौर करने वाले ने कि जदों असीं इह कहिंदे आ कि यह फैसला डिजास्टरस भी हो सकता है विक्रमजीत उन्हां दा जिहड़ा स्टैंड है मैनू लगता है ये ज़्यादा रियलिस्टिक स्टैंड है कि डिजास्टरस भी हो सकता है और जिहड़ी गल मैं कहण लग्या वो ये है कि डिजास्टरस ही होण जा रहा है फर्क की है कि असीं इस गल नू ज़्यादा महत्व दिंदे आ कि कोई भी जिहड़ा खित्ता है वह उत्थे दे लोकां दा पहला है तो जे उत्थों दे लोग खुश नहीं तो तुसी सिर्फ अपने कुछ कॉन्स्टिट्यूशनल चेंजेस करके उत्थे दे लोकां दीआं इच्छावां नूं खत्म नहीं कर सकते उत्थे दे लोकां दी जिहड़ी भावना है वह अज तक बड़ी स्पष्ट है वह खुदमुख्तारी चाहुंदे ने वह अलग होना भी नहीं उन्हां दा मुख सवाल उन्हां दा मुख सवाल है अपने फैसले आप लैण दा मामला तो ठीक उसे दे उत्ते ही तुसी ट्रैम्प अपॉन कीता उसे दे उत्ते ही अज आर्मी दे बूट जिहड़े ने लटक रहे हाँ बिल्कुल मैं कह रहा कि फेडरलिज्म और इस वास्ते मंदभागा मैं कह रहा कि मिस ना हो जाए अकाली दल ने अज जो स्टैंड उत्थे लिया ये पंजाब के लोग भी इस गल के उत्ते बहुत चिंतित होने चाहिए ने कि अकाली दल जी का सारा अज तक की पॉलिटिक्स जी है हाँ वो फेडरलिज्म के उत्ते टिकी हुई सी आनंदपुर साहब के मते के उत्ते टिकी हुई सी अज उस अकाली दल ने अपने सारे इतिहास के उत्ते पानी फेरता पंजाब वास्ते भी पंजाब की राजनीति काला दिन है जो अकाली दल हुण अपनी सरेंडर कर रहा है सीपीआई यह जी गल करी फैडरलिज्म नहीं है जेडे कम्यूनिस्ट जड़े ने किसी को खंगन भी नहीं देंगे जिन्हें राज दे किसी को बोलने का अधिकार नहीं होंगे जो नक्सलाइट मूवर्स चलाते हैं देखो बेसिकली जी बीजेपी की ओवरऑल स्ट्रैटेजी यह हैगी है कि उत्थे दी जिहड़ी मुस्लिम मेजोरिटी स्टेट है उहदी हौली हौली डेमोग्राफी ऑफ द स्टेट चेंज कीती जाए ठीक है ना लद्दाख नूं अलग करता यूनियन टेरेटरी स्टेटस विदाउट अ लैजिस्लेचर देता एट द मोमेंट जम्मू कश्मीर नूं एक यूनियन टेरेटरी बना के विद लैजिस्लेचर देता
ਸੋ ਉਹਨਾਂ ਦਾ ਜਿਹੜੀ ਕੋਰ ਥਿੰਕਿੰਗ ਇਹ ਹੈਗੀ ਹੈ ਕਿ ਬਿਕੋਜ਼ ਇਟਸ ਅ ਮੁਸਲਿਮ ਮੈਜੋਰਿਟੀ ਸਟੇਟ ਇਟ ਇਜ਼ ਗਿਵਿੰਗ ਇੰਡੀਆ ਟ੍ਰਬਲ ਸੋ ਉਹਨੂੰ ਡੈਮੋਗ੍ਰਾਫੀ ਚੇਂਜ ਕਰਨੇ ਚਾਹ ਰਹੇ ਨੇ ਹੌਲੀ ਹੌਲੀ ਮੁਸਲਿਮ ਸਟੇਟ ਦੀ ਵਜ੍ਹਾ ਕਰਕੇ ਦੇਖਿਆ ਜਾਵੇ ਇਸ ਨੂੰ ਜਾਂ ਘੱਟ ਗਿਣਤੀਆਂ ਦੀ ਵਜ੍ਹਾ ਕਰਕੇ ਦੇਖਿਆ ਜਾਵੇ ਘੱਟ ਗਿਣਤੀ ਉੱਥੇ ਬਹੁਤ ਗਿਣਤੀ 'ਚ ਹੈ ਕਿਉਂਕਿ ਇਹ ਮਾਮਲਾ ਜੋ ਪ੍ਰੋਫੈਸਰ ਮਨਜੀਤ ਸਿੰਘ ਪੰਜਾਬ ਨਾਲ ਜੋੜਦੇ ਫਿਰ ਸਵਾਲ ਕਰਨਾ ਬਣਦਾ ਨਹੀਂ ਵਿਕਰਮਜੀਤ ਸਿੰਘ ਦੇਖੋ ਲੈਟਸ ਬੀ ਵੈਰੀ ਕਲੀਅਰ ਪਾਕਿਸਤਾਨ ਨੇ ਕੀ ਕੀਤਾ ਪਾਕਿਸਤਾਨ ਨੇ ਗਿਲਗਿਟ ਬਾਲਟਿਸਤਾਨ ਜਿਹੜੇ ਉਹਨਾਂ ਦੇ ਨਾਰਦਰਨ ਏਰੀਆਜ਼ ਨੇ ਉੱਥੇ ਪੰਜਾਬੀ ਦੇ ਇੱਕ ਸਰਵਿਸਮੈਨ ਸੈਟਲ ਕੀਤੇ ਨੇ ਟੂ ਟਰਾਈ ਐਂਡ ਚੇਂਜ ਦਾ ਡੈਮੋਗ੍ਰਾਫਿਕ ਪ੍ਰੋਫਾਈਲ ਆਫ ਗਿਲਗਿਟ ਬਾਲਟਿਸਤਾਨ ਔਰ ਗਿਲਗਿਟ ਬਾਲਟਿਸਤਾਨ ਨੇ ਬੜੀ ਰਿਜੈਂਟਮੈਂਟ ਹੈ ਇਸ ਇਸ਼ੂ ਉੱਪਰ ਕਿ ਉੱਥੇ ਦੀ ਜਿਹੜੀ ਉਹਨਾਂ ਦੀ ਆਪਣੀ ਰਾਈਟਸ ਨੇ ਉਹਨਾਂ ਦੇ ਆਪਣੇ ਨੈਚੁਰਲ ਰਿਸੋਰਸਿਸ ਨੇ ਔਰ ਇਹ ਜਿਹੜੇ ਬਾਹਰ ਦੇ ਲੋਕ ਆ ਕੇ ਉਹਨਾਂ ਨੂੰ ਡੋਮੀਨੇਟ ਕਰਦੇ ਇਟ ਇਜ਼ ਅ ਹਿਊਜ ਏਰੀਆ ਆਫ ਰਿਜੈਂਟਮੈਂਟ ਇਨ ਗਿਲਗਿਟ ਬਾਲਟਿਸਤਾਨ ਸੈਕਿੰਡਲੀ ਦ ਕੁਸ਼ਚਨ ਨਾਓ ਰਾਈਜ਼ ਇਜ਼ ਕਿ ਦੇਰ ਆਰ ਅਦਰ ਸਟੇਟਸ ਇਨ ਇੰਡੀਆ ਜਿਹੜੇ 371 ਦੇ ਅੰਡਰ ਆਉਂਦੇ ਨੇ ਜਿਨ੍ਹਾਂ ਉੱਪਰ ਵੀ ਤੁਸੀਂ ਕੋਈ ਬਾਹਰ ਦਾ ਬੰਦਾ ਉੱਥੇ ਜਾ ਕੇ ਪ੍ਰੋਪਰਟੀ ਨਹੀਂ ਖਰੀਦ ਸਕਦਾ ਠੀਕ ਹੈ ਲਾਈਕ ਮਿਜ਼ੋਰਮ ਤੋ ਨਾਗਾਲੈਂਡ ਹਿਮਾਚਲ ਵਿੱਚ ਵੀ ਇਹ ਜੇ ਲਾਜ਼ ਹੈਗੇ ਨੇ ਵੇ ਯੂ ਕਾਂਟ ਸੋ ਨਾਓ ਉਹਨਾਂ ਤੇ ਵੀ ਇਹੋ ਜਿਹੀ ਚੀਜ਼ਾਂ ਇੰਪੋਜ਼ ਹੋਣਗੀਆਂ ਨਾਓ ਦ ਕੁਐਸਚਨ ਅਰਾਈਜ਼ਸ ਇਜ਼ ਦੈਟ ਵਾਟ ਵਾਸ ਦੀ ਅਰਜੈਂਸੀ ਟੂ ਰਿਵੋਕ ਦੀ 335A ਇਨ ਕਸ਼ਮੀਰ ਓਵਰ ਜੰਮੂ ਐਂਡ ਕਸ਼ਮੀਰ ਐਂਡ ਯੈਟ ਰਿਮੇਨ ਸਾਇਲੈਂਟ ਅਬਾਊਟ ਦੀ ਅਦਰ ਲਾਜ਼ ਆਫਟਰ ਆਲ ਯੂ ਨੋ ਹਿਮਾਚਲ ਅਸੀਂ ਮੈਂ ਅੱਜ ਹਿਮਾਚਲ ਵਿੱਚ ਜ਼ਮੀਨ ਖਰੀਦਣ ਜਾਵਾਂ ਆਈ ਕੈਨੋਟ ਬਟ ਹਿਮਾਚਲ ਦੇ ਲੋਕ ਸਾਰੇ ਚੰਡੀਗੜ੍ਹ ਦੇ ਆਲੇ ਦੁਆਲੇ ਆ ਕੇ ਸੈਟਲ ਕਰ ਸਕਦੇ ਨੇ ਯੂ ਸੀ ਦਿਸ ਇਜ਼ ਦੀਸ ਆਰ ਪ੍ਰੋਬਲਮਸ ਵਿਚ ਅਰਾਈਜ਼ ਦੋ ਧਾਰੀ ਤਲਵਾਰ ਚੱਲਦੀ ਪਈ ਹੈ ਮੈਂ ਇੱਕ ਛੋਟਾ ਬ੍ਰੇਕ ਲਾਣਾ ਬ੍ਰੇਕ ਤੋਂ ਵਾਪਸ ਆਊਂਗਾ ਸਵਾਲ ਇਹ ਪੁੱਛਿਆ ਜਾਵੇਗਾ ਧਾਰਾ 370 ਦੇ ਖਾਤਮੇ ਨਾਲ ਕਿਹੜੀ ਧਾਰਾ ਦਾ ਆਗਾਜ਼ ਹੋ ਰਿਹਾ ਬ੍ਰੇਕ ਤੋਂ ਵਾਪਸ ਆ ਕੇ ਪੁੱਛਣਾ ਜ਼ਰੂਰ ਹੈ ਸਵਾਲ ਇਸ ਡਿਬੇਟ ਦੇ ਵਿੱਚ ਅਸੀਂ ਇਹ ਪੁੱਛ ਰਹੇ ਹਾਂ ਜੰਮੂ ਕਸ਼ਮੀਰ ਅਤੇ ਕੇਂਦਰ ਦੇ ਫੈਸਲੇ ਨਾਲ ਕਿੱਥੇ ਕੀ ਬਦਲੇਗਾ ਇਸੇ ਸਵਾਲ 'ਤੇ ਬਹਿਸ ਕਰ ਰਹੇ ਹਾਂ ਮਾਰ ਰਿਹਾ ਪ੍ਰੋਫੈਸਰ ਮਨਜੀਤ ਸਿੰਘ ਪੁੱਲੋ ਸਾਹਿਬ ਇੱਕ ਸਵਾਲ ਵਿਕਰਮਜੀਤ ਥਰਾ ਨੇ ਰੇਜ਼ ਕੀਤਾ ਜਿਹੜਾ ਉਸਦਾ ਜਵਾਬ ਦੇ ਦਿਓ ਕਿ ਤੁਸੀਂ ਦੋ ਧਾਰੀ ਤਲਵਾਰ ਚੱਲਦੇ ਪਏ ਹੋ ਇੱਕ ਪਾਸੇ ਜੰਮੂ ਕਸ਼ਮੀਰ ਤੋਂ ਵਿਸ਼ੇਸ਼ ਰਾਜ ਦਾ ਦਰਜਾ ਜਿਹੜਾ ਤੁਸੀਂ ਖੋਇਆ ਹੈਗਾ ਦੂਜੇ ਪਾਸੇ ਜਿਹੜੀਆਂ ਹੋਰ ਸਟੇਟਸ ਹੈਗੀਆਂ ਵਿਸ਼ੇਸ਼ ਰਾਜ ਦਾ ਦਰਜਾ ਉਹਨਾਂ ਦਿੱਤਾ ਹੋਇਆ ਉਹਨਾਂ 'ਤੇ ਤੁਹਾਡਾ ਕੀ ਸਟੈਂਡ ਹੈਗਾ ਦੇਖੋ ਇਹਨਾਂ ਦੋਨਾਂ ਨੂੰ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ ਜੋ J&K ਦੇ ਵਿੱਚ ਡਿਸਟਰਬੈਂਸ ਸੀ ਉਹ ਬਾਕੀ ਸਟੇਟਾਂ 'ਚ ਪਹਿਲੀ ਗੱਲ ਹੈ ਨਹੀਂ ਨੰਬਰ 2 ਜਿਹੜਾ 35A ਤੁਸੀਂ ਕਹਿ ਰਹੇ ਹੋ ਕੰਪੈਰੀਜ਼ਨ ਨਾ ਕਰੋ ਨਹੀਂ ਕਰਦੇ ਕੰਪੈਰੀਜ਼ਨ ਪੰਜਾਬ ਜਦੋਂ ਕਹਿੰਦਾ ਕਿ ਉਹਨੇ ਕਾਲੇ ਦੌਰ ਦੇ ਵਿੱਚ ਇੰਨਾ ਕੁਝ ਚੱਲਿਆ ਹੈਗਾ ਪੰਜਾਬ ਜਦੋਂ ਮੰਗ ਕਰਦਾ ਸਾਨੂੰ ਵਿਸ਼ੇਸ਼ ਪੈਕੇਜ ਦਿਓ ਉਹ ਤੁਸੀਂ ਪੰਜਾਬ ਦੀ ਗੱਲ ਨਹੀਂ ਸੁਣਦੇ ਮੈਂ ਪੰਜਾਬ ਦੀ ਗੱਲ ਕਰੂੰਗਾ ਇੱਥੇ ਜ਼ਰੂਰ ਪੁਲਰ ਸਾਹਿਬ ਤੁਸੀਂ ਪੰਜਾਬ ਨੂੰ ਇਗਨੋਰ ਕਰ ਰਹੇ ਹੋ ਪੰਜਾਬ 'ਤੇ ਵੀ ਆ ਜਾਂਦੇ ਸੁਣ ਲਿਓ ਹੁਣ ਜਿਹੜਾ 35A ਸੀਗਾ 35A ਦੇ ਵਿੱਚ ਜਿਹੜੇ ਅਧਿਕਾਰ ਸੀਗੇ ਉੱਥੋਂ ਦੇ ਲੇਡੀਜ਼ ਦੇ ਵੀ ਅਧਿਕਾਰ ਜਿਹੜੇ ਸੀਗੇ ਉਹ ਵੀ ਉਹਦੇ 'ਚੋਂ ਖੋਏ ਗਏ ਸੀਗੇ ਉਹਨਾਂ ਨੂੰ ਸਟੇਟ ਦੇ ਵਿੱਚ ਰਹਿਣ ਦਾ ਅਧਿਕਾਰ ਨਹੀਂ ਸੀ ਜਿਹੜੀ ਵਿਆਹ ਕੇ ਬਾਹਰ ਚਲੀ ਜਾਂਦੀ ਸੀ ਉਹਨੂੰ ਸਟੇਟ ਦੇ ਅਧਿਕਾਰ ਖਤਮ ਹੋ ਜਾਂਦੇ ਸੀ ਉਹਦੇ ਉੱਤੇ ਇਹ ਬਾਕੀ ਸਟੇਟਾਂ 'ਚ ਨਹੀਂ ਹੈਗਾ ਉਹਨਾਂ ਦੋਨਾਂ ਨੂੰ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ ਜਿਹੜਾ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਵਿਸ਼ੇਸ਼ ਪੈਕੇਜ ਦਾ ਵਿਸ਼ੇਸ਼ ਪੈਕੇਜ ਤਾਂ ਰਾਜਸਥਾਨ ਨੂੰ ਵੀ ਚਾਹੀਦਾ ਪੰਜਾਬ ਨੂੰ ਵੀ ਚਾਹੀਦਾ ਗੁਜਰਾਤ ਨੂੰ ਵੀ ਚਾਹੀਦਾ J&K ਨੂੰ ਵੀ ਚਾਹੀਦਾ ਚਲੋ ਠੀਕ ਹੈ ਮੈਂ ਤੁਹਾਡਾ ਜਵਾਬ ਮਿਲ ਗਿਆ ਹਾਂ ਪ੍ਰੋਫੈਸਰ ਮਨਜੀਤ ਸਿੰਘ ਨਹੀਂ ਮੈਨੂੰ ਇਹ ਲੱਗਦਾ ਕਿ ਬੜੀ ਹੈਰਾਨੀ ਦੀ ਗੱਲ ਆ ਕਿ ਮੈਂ ਪਹਿਲੀ ਗੱਲ ਫਿਰ ਇਹ ਦੁਹਰਾਉਂਗਾ ਕਿ ਅੱਜ ਸਾਡੇ ਜਿਹੜਾ 70 ਸਾਲ ਕਿਸੇ ਨਾ ਕਿਸੇ ਦੇਸ਼ ਤਰੀਕੇ ਨਾਲ ਇਹ ਦੇਸ਼ ਇਕੱਠਾ ਰਿਹਾ ਚੰਗੇ ਤਰੀਕੇ ਨਾਲ ਚੱਲਦਾ ਰਿਹਾ ਉਹਦੇ 'ਚ ਸਾਰੀਆਂ ਊਂਚਾਈਆਂ ਨਾਕਾਮਯਾਬੀਆਂ ਦੇ ਬਾਵਜੂਦ ਵੀ ਕਈ ਕਿਸਮ ਦੀਆਂ ਕਮੀਆਂ ਦੇ ਬਾਵਜੂਦ ਵੀ ਉਹ ਇਕੱਠਾ ਰਿਹਾ ਪਰ ਅੱਜ ਜਿਹੜੀ ਨਵਾਂ ਕੰਮ ਸ਼ੁਰੂ ਕਰ ਦਿੱਤਾ ਧੱਕੇਸ਼ਾਹੀ ਦੇ ਨਾਲ ਅੱਜ ਜੰਮੂ ਕਸ਼ਮੀਰ 'ਚ ਬਿਲਕੁਲ ਉਹ ਹਾਲਾਤ ਸੀ ਜਿਹੜੇ 1 ਤੋਂ 6 ਜੂਨ ਤੱਕ 7 ਜੂਨ ਤੱਕ ਪੰਜਾਬ 1984 ਵਿੱਚ ਪੰਜਾਬ ਦੇ ਵਿੱਚ ਸੀ ਕਿਹੜੀ ਬਿਲਕੁਲ 84 ਦੇ ਵਿੱਚ ਬਿਲਕੁਲ ਇਹਨਾਂ ਕੰਪੈਰੀਜ਼ਨ ਕਰ ਸਕਦੇ ਆਪਾਂ ਬਿਲਕੁਲ ਕਰ ਜੀਕੇ ਦੇ ਵਿੱਚ ਸ਼੍ਰੀਨਗਰ ਦੇ ਵਿੱਚ 89 ਦੇ ਵਿੱਚ ਇਹੀ ਹਾਲਾਤ ਸੀਗੇ ਜੋ 3 ਲੱਖ ਹਿੰਦੂ ਤੋਂ ਕੁੱਟ ਕੇ ਕੱਢਦਾ ਸੁਣੋ ਤੁਸੀਂ ਬਿਲਕੁਲ ਚੱਪੇ ਚੱਪੇ ਨੂੰ ਤਾਂ ਯਾਦ ਨਹੀਂ ਕਰਨਗੇ ਨਾ ਭੁੱਲਰ ਸਾਹਿਬ ਗੱਲ ਕਰਨ ਦਿਓ ਕਿਉਂਕਿ ਉਹ ਇਹਨਾਂ ਦੇ ਇਹ ਰਾਜ ਸਭਾ ਨਹੀਂ ਹੈਗੀ ਇਹ ਗੱਲ ਕਰ ਨਹੀਂ ਇੱਕ ਮਿੰਟ ਭੁੱਲਰ ਸਾਹਿਬ ਤੋਂ ਮੈਂ ਜਵਾਬ ਲੈਣਾ ਭੁੱਲਰ ਸਾਹਿਬ ਹੁਣ ਆਪਾਂ ਬਦਲਾ ਲੈਣਾ ਉਸ ਚੀਜ਼ ਦਾ ਨਹੀਂ ਬਦਲਾ ਨਹੀਂ ਜਿਹੜਾ ਉਹਨਾਂ ਲੋਕਾਂ ਨਾਲ ਧੱਕਾ ਹੋਇਆ ਹੈ ਕਿ ਤੁਹਾਡਾ ਇੱਕ ਅਧਿਕਾਰ ਨਹੀਂ ਬਣਦਾ ਜਾਂ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਉਹਨਾਂ ਲੋਕਾਂ ਨੂੰ ਉੱਥੇ ਇਨਸਾਫ ਦਵਾਇਆ ਜਾਵੇ ਫਿਰ ਸਿੱਖਾਂ ਨੂੰ ਇਨਸਾਫ ਦਵਾਓ ਨਾ ਸਿੱਖਾਂ ਨਾਲ ਜਿਹੜੇ ਧੱਕੇ ਹੋਏ ਆ ਉਹਦੀ ਕਿਹੜੀ ਗੱਲ ਕਰਦੇ ਨਹੀਂ ਰਹੇਗਾ ਅੱਜ ਸਿੱਖਾਂ ਨੂੰ ਇਨਸਾਫ ਦਵਾਓ ਫਿਰ ਅੱਜ ਤੁਹਾਡਾ ਜੇ ਇਹਨਾਂ ਤੁਹਾਨੂੰ ਦਰਜ ਜਾਗਦਾ ਫਿਰ ਦਵਾਓ ਨਾ ਸਿੱਖਾਂ ਨੂੰ ਇਨਸਾਫ ਫਿਰ ਮਿਲਣਾ ਸ਼ੁਰੂ ਹੋ ਗਿਆ ਨਾ ਅੱਜ ਇਹਨਾਂ ਜਾਣੇ ਸ਼ੁਰੂ ਹੋ ਗਏ ਮੈਂ ਹਿੰਦੂ ਸਿੱਖ ਮੁਸਲਮਾਨ ਦੀ ਸਿਆਸਤ ਵਿੱਚ ਵਿਸ਼ਵਾਸ ਨਹੀਂ ਕਰਦਾ ਮੈਂ ਅੱਜ ਜਾਣੇ ਸ਼ੁਰੂ ਹੋ ਗਏ ਨਾ ਇਹ ਸਿਆਸਤ ਹੋਰ ਕੀ ਚੱਲ ਰਹੀ ਹੈ ਇਸ ਬਾਰ-ਬਾਰ ਮੁਸਲਮਾਨਾਂ ਦੀ ਗੱਲ ਕਰਕੇ ਘੱਟ ਗਿਣਤੀ ਵੱਧ ਗਿਣਤੀ ਦੀ ਗੱਲ ਕਰਦਾ ਹੋਰ ਕੀ ਹੈ ਡੈਮੋਕ੍ਰੇਸੀ ਦੀ ਗੱਲ ਕਰ ਰਹੇ ਲੋਕਤੰਤਰ ਦੀ ਗੱਲ ਕਰ ਰਹੇ ਕੋਈ ਤਰੀਕਾ ਹੀ ਨਹੀਂ ਹੈ ਕਿ ਤੁਸੀਂ ਅੰਨੇਵਾਹ ਲੱਖਾਂ ਦੀ ਆਦਮੀ ਦੀ ਲੋਕਾਂ ਨੂੰ ਖਾ ਕੇ ਤੁਸੀਂ ਦਿੱਲੀ ਦੇ ਵਿੱਚ ਰੈਜ਼ੋਲੂਸ਼ਨ ਜ਼ਬਰਦਸਤੀ ਪਾ ਕੇ ਇਧਰੋਂ 3 ਲੱਖ ਬੰਦੇ ਨੂੰ ਕੁੱਟ ਕੇ ਬਾਹਰ ਕੱਢ ਦੇਣਾ ਉਹਨਾਂ ਦੀਆਂ ਕੁੜੀਆਂ ਨਾਲ ਰੇਪ ਕਰਨਾ ਉਹਨਾਂ ਦੇ ਘਰਾਂ ਨੂੰ ਸਾੜ ਦੇਣਾ ਮੰਦਰਾਂ ਨੂੰ ਤੋੜ ਦੇਣਾ ਉਹ ਕਿੱਥੋਂ ਦਾ ਇਨਸਾਫ ਸੀ ਕੋਈ ਜਸਟੀਫਾਈ ਕਰ ਰਿਹਾ ਔਰ ਤੁਸੀਂ ਬਹੁਤ ਹੇਤੂ ਨਹੀਂ ਹੈ ਉਹਨਾਂ ਦੇ ਤੁਹਾਨੂੰ ਬਾਈ ਦਾ ਵੇ ਦੱਸ ਦਈਏ ਮੈਂ ਇੰਨੀ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਸ
ਕੌਣ? ਬਿਲਕੁਲ ਨਹੀਂ, ਬਿਲਕੁਲ ਇਹ ਤਰੀਕਾ ਨਹੀਂ। ਨਹੀਂ ਫਿਰ ਤੁਸੀਂ ਦੋ ਪਾਸੇ ਬਿਆਨ ਦੇ ਰਹੇ ਨੇ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਜਿਸ ਢੰਗ ਨਾਲ ਕੀਤਾ ਗਿਆ, ਢੰਗ ਨਾਲ ਕੀਤਾ ਗਿਆ ਮਤਲਬ ਧਾਰਾ 370 ਦੇ ਹੱਕ ਵਿੱਚ ਤੁਸੀਂ ਹਟਾ ਦੀ ਚਾਹੁੰਦੇ? ਨਹੀਂ ਨਹੀਂ, ਜਦੋਂ ਲੋਕ ਨਹੀਂ ਚਾਹੁੰਦੇ, ਜੋ ਕਿ ਸਾਡਾ ਉਹਨਾਂ ਨਾਲ ਸਮਝੌਤਾ, ਤੁਸੀਂ ਦੇਖੋ ਉਹਨਾਂ ਦੀ ਅਸੈਂਬਲੀ ਪਾਸ ਕਰਦੀ, ਉਹਨਾਂ ਨੂੰ ਤੁਸੀਂ ਪਾਰਲੀਮੈਂਟ ਪਾਰਲੀਮੈਂਟ ਦੇ ਨਾਲ ਜਾਣ ਬੁੱਝ ਕੇ ਅਸੈਂਬਲੀ ਦੀਆਂ ਚੋਣਾਂ ਨਹੀਂ ਹੋਣ ਦਿੱਤੀਆਂ, ਰਾਸ਼ਟਰਪਤੀ ਰਾਜ ਲਾਗੂ ਕੀਤਾ ਗਿਆ ਔਰ ਉੱਥੇ ਫਟਾਫਟ ਰੈਜੋਲਿਊਸ਼ਨ ਲਿਜਾ ਕੇ ਔਰ ਤੁਸੀਂ ਉੱਥੇ ਆਰਮੀ ਨੂੰ ਬਿਠਾ ਕੇ ਬਿਲਕੁਲ ਦਫਾ 44 ਲਾ ਕੇ ਲੀਡਰਾਂ ਨੂੰ ਅੰਦਰ ਕਰਕੇ ਔਰ ਵਿਦਇਨ ਆਵਰਸ ਤੁਸੀਂ ਗਜਟ ਨੋਟੀਫਿਕੇਸ਼ਨ ਵੀ ਕਰਤੀ ਰਾਸ਼ਟਰਪਤੀ ਤੋਂ, ਇਹਦਾ ਮਤਲਬ ਸਾਰਾ ਕੁਝ ਪ੍ਰੀ ਪਲੈਨਡ ਸਾਰਾ ਕੁਝ ਕੀਤਾ ਪਿਆ ਸੀ, ਕੋਈ ਬਹਿਸ ਨਹੀਂ। ਇੱਕ ਮਿੰਟ, ਇਸ ਤਰੀਕੇ ਨਾਲ ਦੇਸ਼ ਨੂੰ ਇਕੱਠਾ ਤੁਸੀਂ ਕਿਵੇਂ ਰੱਖੋਗੇ? ਔਰ ਦੂਜੀ ਗੱਲ ਬੜੀ ਜਿਹੜੀ ਇੰਪੋਰਟੈਂਟ ਗੱਲ ਆ, ਯੂਨੀਅਨ ਟੈਰੀਟਰੀਜ਼ ਤੋਂ ਜਿਹੜੀਆਂ ਜਿਸ ਤਰ੍ਹਾਂ ਗੋਵਾ ਯੂਨੀਅਨ ਟੈਰੀਟਰੀ ਸੀ, ਉਹਨਾਂ ਨੂੰ ਤੁਸੀਂ ਹੌਲੀ ਹੌਲੀ ਅਸੈਂਬਲੀ ਬਣਾਇਆ, ਆਟੋਨਮੀ ਦਿੱਤੀ, ਫੈਡਰਲ ਢਾਂਚੇ ਨੂੰ ਮਜ਼ਬੂਤ ਕੀਤਾ, ਇੱਥੇ ਬਣੀ ਬਣਾਤੀ ਸਟੇਟ ਨੂੰ ਤੋੜਿਆ, ਉੱਥੇ ਯੂਨੀਅਨ ਟੈਰੀਟਰੀ ਬਣਾਈਆਂ ਔਰ ਜਿਹੜੀ ਸਟੇਟ ਦਾ ਸਟੇਟਸ ਦੂਜੀਆਂ ਸਟੇਟਾਂ ਨਾਲੋਂ ਜ਼ਿਆਦਾ ਆਟੋਨਮਸ ਸੀਗਾ ਉਸ ਨੂੰ ਲਿਆ ਕੇ ਤੁਸੀਂ ਯੂਨੀਅਨ ਟੈਰੀਟਰੀ ਬਣਾ ਦਿੱਤਾ, ਇਹ ਕਿਵੇਂ ਲੋਕ ਬਰਦਾਸ਼ਤ ਕਰਨਗੇ? ਔਰ ਜਿਹੜੀ ਵਿਕਰਮ ਜੀ ਗੱਲ ਕਰ ਰਹੇ ਆ ਨਾ, ਮੈਨੂੰ ਖਤਰਾ ਜ਼ਿਆਦਾ ਇਸ ਗੱਲ ਦਾ ਕਿ ਕਸ਼ਮੀਰ ਦੇ ਅੰਦਰ ਇੱਕ ਨਵਾਂ ਪੈਲੇਸਟੀਨ ਬਣ ਜਾ ਰਿਹਾ ਔਰ ਜਿਹੜੀ ਗੱਲ ਕਹਿ ਰਹੇ ਕਿ ਸਾਡੇ ਨੌਜਵਾਨਾਂ ਨੂੰ ਉੱਥੇ ਸ਼ਹੀਦ ਹੋ ਰਹੇ ਆ, ਸ਼ਹੀਦ ਹੋ ਸਕਦੇ ਹੈ ਕਸ਼ਮੀਰ ਵਿੱਚ ਨਵਾਂ ਕੀ ਬਣ ਜਾ ਰਿਹਾ? ਬਿਲਕੁਲ ਪੈਲੇਸਟੀਨ ਦੇ ਰੂਪ ਦੇ ਵਿੱਚ ਬਣੂਗਾ, ਉਹ ਲੋਕ ਕਦੀ ਇਸ ਤਰੀਕੇ ਨਾਲ ਕਿਸ ਤਰ੍ਹਾਂ ਤੁਸੀਂ ਧੱਕੇ ਨਾਲ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਬਿਲਕੁਲ ਇੰਜ ਹੋਊਗਾ, ਉਹ ਲਗਾਤਾਰ ਧੁਖਦਾ ਰਹੂਗਾ, ਬਿਲਕੁਲ ਧੁਖਦਾ ਰਹੂਗਾ। ਕਮਲ ਜੀ ਦੇਖੋ, ਇੱਕ ਸਵਾਲ ਹੋਰ ਵੀ ਹੈਗਾ, ਬੀਜੇਪੀ ਇੱਕ ਗੱਲ ਕਹਿੰਦੀ ਹੈਗੀ ਵਿਕਾਸ ਦੀ ਧਾਰਾ ਦੇ ਨਾਲ ਜੁੜਨਾ ਹੈਗਾ ਜੰਮੂ ਕਸ਼ਮੀਰ ਨੂੰ, ਭ੍ਰਿਸ਼ਟਾਚਾਰ ਖਤਮ ਕਰਨਾ ਹੈਗਾ, ਇੱਕ ਨਾਲ ਇਹ ਗੱਲ ਵੀ ਕਹਿੰਦੀ ਹੈ ਕਿ ਜਿਹੜਾ ਉੱਥੇ ਪਰਿਵਾਰਾਂ ਦਾ ਕਬਜ਼ਾ ਸੀਗਾ ਮੁਫਤੀ ਪਰਿਵਾਰ ਅਤੇ ਅਬਦੁੱਲਾ ਪਰਿਵਾਰ, ਉਸ ਦੀ ਸਿਆਸਤ ਨੂੰ ਖਤਮ ਕਰਨਾ, ਪਰਿਵਾਰਵਾਦ ਦੀ ਸਿਆਸਤ ਨੂੰ ਖਤਮ ਕਰਨਾ, ਤਾਂ ਹੀ ਜੰਮੂ ਕਸ਼ਮੀਰ ਅੱਗੇ ਵੱਧ ਸਕਦਾ। ਇਸ ਗੱਲ ਨਾਲ ਤੁਸੀਂ ਵਾਕਫ ਨਹੀਂ ਰੱਖਦੇ? ਮੈਂ ਇਹ ਕਹਿਣਾ ਚਾਹ ਰਿਹਾ ਵੀ ਪਰਿਵਾਰਵਾਦ ਬਹੁਤ ਮਾੜੀ ਚੀਜ਼ ਹੈ, ਕਿਤੇ ਨਹੀਂ ਹੈਗਾ ਪਰਿਵਾਰਵਾਦ, ਬਹੁਤ ਮਾੜੀ ਚੀਜ਼ ਹੈ, ਬਿਲਕੁਲ ਨਹੀਂ ਹੋਣਾ ਚਾਹੀਦਾ, ਭ੍ਰਿਸ਼ਟਾਚਾਰ ਬਹੁਤ ਮਾੜੀ ਚੀਜ਼ ਹੈ, ਕਿਤੇ ਨਹੀਂ ਹੋਣਾ ਚਾਹੀਦਾ, ਪਰ ਕੀ ਧਾਰਾ 370 ਹਟਾ ਕੇ ਉਹ ਪਰਿਵਾਰਵਾਦ ਦੇ ਉੱਤੇ ਕਿਵੇਂ ਹਮਲਾ ਕਰ ਰਿਹਾ ਹੈ? ਜੇ ਵਿਕਰਮਜੀਤ ਉਹਨਾਂ ਦੀ ਗੱਲ ਨੂੰ ਸਹੀ ਮੰਨ ਲਈਏ ਕਿ ਬੇਸਿਕਲੀ ਟਾਰਗੇਟ ਹੈਗਾ ਡੈਮੋਗ੍ਰਾਫੀ ਚੇਂਜ ਕਰਕੇ, ਫਿਰ ਇਹ ਮਾਈਕਰੋ ਇੰਜੀਨੀਅਰਿੰਗ ਹੈ, ਫਿਰ ਇਹ ਕੋਈ ਪਰਿਵਾਰਵਾਦ ਖਤਮ ਕਰਨ ਦਾ ਤਰੀਕਾ ਨਹੀਂ ਹੈ, ਫਿਰ ਇਹ ਕੋਈ ਭ੍ਰਿਸ਼ਟਾਚਾਰ ਖਤਮ ਕਰਨ ਦਾ, ਬਲਕਿ ਇੱਕ ਨਵੇਂ ਕਿਸਮ ਦਾ ਭ੍ਰਿਸ਼ਟਾਚਾਰ ਜਿਹੜਾ ਬੀਜੇਪੀ ਹਿੰਦੁਸਤਾਨ ਦੇ ਵਿੱਚ ਇੰਟਰੋਡਿਊਸ ਕਰਾ ਰਹੀ ਹੈ, ਮਾਈਕਰੋ ਇੰਜੀਨੀਅਰਿੰਗ, ਕਿਸੇ ਇਲਾਕੇ ਦੇ ਵਿੱਚ ਜਾ ਕੇ ਟਾਰਗੇਟ ਕਰਕੇ ਇੱਕ ਹਿੱਸੇ ਨੂੰ ਦੂਜੇ ਹਿੱਸੇ ਦੇ ਖਿਲਾਫ ਖੜਾ ਕਰਕੇ ਪੋਲਰਾਈਜ਼ ਕਰਕੇ, ਫਿਰ ਇੱਕ ਹਿੱਸੇ ਦੀ ਵੋਟਾਂ ਨੂੰ ਪੋਲਰਾਈਜ਼ ਕਰਕੇ ਉੱਥੇ ਮੈਂਡੇਟ ਜਿੱਤਣੇ, ਜਿਹੜਾ ਇਹ ਮਾਈਕਰੋ ਇੰਜੀਨੀਅਰਿੰਗ ਦਾ ਇਹਨਾਂ ਨੇ ਪ੍ਰੋਸੈਸ ਜਿਹੜਾ ਹੈਗਾ ਚਾਲੂ ਕੀਤਾ, ਉਹਦੇ ਵਾਸਤੇ ਕਸ਼ਮੀਰ ਦਾ ਰਸਤਾ ਖੋਲਿਆ ਇਹਨਾਂ ਨੇ, ਹੋਰ ਕੁਝ ਨਹੀਂ ਕੀਤਾ। ਲੇਕਿਨ ਇੱਕ ਗੱਲ ਮੈਂ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਕਸ਼ਮੀਰ ਦੇ ਲੋਕ ਇਸ ਗੱਲ ਨੂੰ ਨਾ ਐਕਸੈਪਟ ਕੀਤਾ, ਨਾ ਉਹਨਾਂ ਨੇ ਐਕਸੈਪਟ ਕਰਨਾ। ਜਿਹੜੀ ਟੈਨਸ਼ਨਸ ਇਹਨਾਂ ਦਾ ਦਾਅਵਾ ਹੈਗਾ ਕਿ ਕਸ਼ਮੀਰ 'ਚ ਅੱਤਵਾਦ ਖਤਮ ਕਰਨਗੇ, ਬਲਕਿ ਕਸ਼ਮੀਰ ਦੇ ਵਿੱਚ ਅੱਤਵਾਦ ਦੇ ਬੀਜ ਰਹੇ ਨੇ, ਕਸ਼ਮੀਰ ਦੇ ਲੋਕ ਬਹੁਤ ਡੈਮੋਕ੍ਰੇਸੀ ਲਵਿੰਗ ਲੋਕ ਨੇ, ਉਹ ਨਿੱਕੀਆਂ ਚੀਜ਼ਾਂ ਦੇ ਉੱਤੇ ਆਪਣੇ ਹਿਊਮਨ ਰਾਈਟਸ ਦੇ ਸਵਾਲਾਂ ਦੇ ਉੱਤੇ, ਉਹ ਰੋਜ਼ ਦੀਆਂ ਜ਼ਿੰਦਗੀ ਦੇ ਸਵਾਲਾਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ 'ਚ ਨਿਕਲ ਕੇ ਪ੍ਰੋਟੈਸਟ ਕਰਦੇ ਨੇ, ਅਤੇ ਪ੍ਰੋਟੈਸਟ ਕਰਨਾ ਆਪਣੇ ਆਪ 'ਚ ਇੱਕ ਡੈਮੋਕ੍ਰੇਸੀ ਦੀ ਪਛਾਣ ਹੈ। ਉੱਥੇ ਦੀਆਂ ਲੜਕੀਆਂ ਜਿਹੜੀਆਂ ਨੇ ਕਾਲਜਾਂ ਦੇ ਬਾਹਰ ਨਿਕਲ ਕੇ ਜਿਸ ਤਰ੍ਹਾਂ ਪ੍ਰੋਟੈਸਟ ਕਰਦੀਆਂ ਨੇ, ਉਹ ਪ੍ਰੋਟੈਸਟ ਜਿਹੜਾ ਹੈਗਾ ਉਹਨਾਂ ਦੀ ਡੈਮੋਕ੍ਰੈਟਿਕ ਲਵਿੰਗ ਇੰਸਟਿੰਕਟ ਦਾ ਪਛਾਣ ਹੈ। ਹਾਂ, ਮੁੱਠੀ ਪਰ ਅੱਤਵਾਦੀ ਹੈ ਨੇ ਉੱਥੇ, ਉਹ ਮੁੱਠੀ ਪਰ ਅੱਤਵਾਦੀਆਂ ਨੂੰ ਬਲਕਿ ਇਹ ਹੋਰ ਜ਼ਿਆਦਾ ਬਣਾਉਣ ਵਾਸਤੇ ਇੱਕ ਗਰਾਊਂਡ ਜਿਹੜੀ ਹੈਗੀ ਹੈ ਉਹ ਤਿਆਰ ਕਰਕੇ ਦੇ ਰਹੇ। ਠੀਕ ਹੈ, ਕੇਪੀ ਸਿੰਘ ਜੀ, ਇੱਕ ਵਾਰ-ਵਾਰ ਵਿਕਾਸ ਦਾ ਨਹੀਂ, ਉੱਥੇ ਵਿਕਾਸ ਨਹੀਂ ਹੋਇਆ ਜੀ, ਉੱਥੇ ਹੁਣ ਵਿਕਾਸ ਹੋਊਗਾ। ਮੈਨੂੰ ਇਹ ਦੱਸੋ ਕਿ ਜਿਹੜੀਆਂ ਯੂਪੀ, ਮੱਧ ਪ੍ਰਦੇਸ਼, ਉੜੀਸਾ, ਰਾਜਸਥਾਨ, ਕਿੰਨਾ ਕੁ ਵਿਕਾਸ ਕੀਤਾ? ਜਿੱਥੇ ਹਿੰਦੀ ਹਾਰਟਲੈਂਡ ਆ, ਜਿੱਥੇ ਸਦਾ ਹਿੰਦੂ ਦਾ ਬੋਲਬਾਲਾ ਰਿਹਾ, ਕਿੰਨਾ ਕੁ ਵਿਕਾਸ ਹੋਇਆ? ਵਿਕਰਮਜੀਤ ਸਿੰਘ, ਇੱਕ ਗੱਲ ਜਿਹੜੀ ਕਮਲਜੀਤ ਨੇ ਕਹੀ ਹੈ, ਕਮਲਜੀਤ ਸਰਾਂ ਨੇ ਇਹ ਗੱਲ ਕਹੀ ਹੈਗੀ ਹੈ ਕਿ ਉੱਥੇ ਅੱਤਵਾਦ ਜਿਹੜਾ ਹੋਰ ਵੱਧ ਜੂਗਾ, ਮੈਂ ਇਹਦਾ ਮਤਲਬ ਸਮਝਣਾ ਚਾਹੁੰਦਾ। ਨਹੀਂ, ਆਈ ਥਿੰਕ ਇਫ ਯੂ ਲੁੱਕ ਐਟ ਦ ਹਿਸਟਰੀ ਆਫ ਕਸ਼ਮੀਰ ਫਰੋਮ ਸੇ 2008, ਜਿਹੜੀ ਸਟਰੀਟ ਐਡੀਟੇਸ਼ਨ ਹੋਈਆਂ, ਪਹਿਲੀ ਅਮਰਨਾਥ ਯਾਤਰਾ 'ਤੇ ਹੋਈ ਹੈ, ਮੈਸਿਵ ਸਟਰੀਟ ਐਡੀਟੇਸ਼ਨ, ਵਾਇਲੈਂਸ ਸਟਰੀਟ ਐਡੀਟੇਸ਼ਨ, 2010 ਵਿੱਚ ਤੁਫੈਲ ਮਤੂ ਦੀ ਮੌਤ ਔਰ ਮਛੇਲ ਇਨਕਾਊਂਟਰ ਉੱਪਰ ਹੋਈ, ਫਿਰ ਲੇਟੈਸਟ 2016 ਬੁਰਹਾਨ ਵਾਨੀ ਦੀ ਡੈਥ ਇਨਕਾਊਂਟਰ ਵਿੱਚ ਜਿਹੜਾ ਉਹਦੀ ਕਿਲਿੰਗ ਹੋਈ ਹੈ, ਉਹਦੇ ਬਾਅਦ ਬੜੀ ਮੈਸਿਵ ਐਡੀਟੇਸ਼ਨ ਹੋਈ ਹੈ। ਸੋ ਯੂ ਕੈਨ ਸੀ ਦ ਗਵਰਨਮੈਂਟ ਹੈਜ਼ ਐਂਟੀਸਪੇਟਿਡ ਸੱਚ ਅ ਵਾਇਲੈਂਟ ਸਟਰੀਟ ਟਰਬੁਲੈਂਸ ਔਰ ਇੰਨੀ ਫੋਰਸਿਸ ਮੂਵ ਕਰਕੇ, ਇੰਟਰਨੈਟ ਕੱਟਤਾ, ਲੈਂਡਲਾਈਨਸ ਕੱਟਤੀਆਂ, ਬਿਲਕੁਲ ਕਮਿਊਨੀਕੇਸ਼ਨ ਬੰਦ ਕਰਤੀ ਹੈ, ਇਨ ਐਂਟੀਸਪੇਸ਼ਨ ਆਫ ਸਟਰੀਟ ਟਰਬੁਲੈਂਸ। ਬਟ ਨਾਓ ਦ ਕੁਐਸਚਨ ਅਰਾਈਜ਼ ਇਜ਼ ਕਿ ਕਿੰਨੀ ਦੇਰ ਇਹ ਜੋ ਕਹਿੰਦੇ ਨਾ ਬਿਲਕੁਲ ਘੁੱਟ ਕੇ ਲੋਕਾਂ ਨੂੰ ਰੱਖ ਲਓਗੇ, ਕਿਉਂਕਿ ਹੁਣ ਲੋਕਾਂ ਵਿੱਚ ਦੇਰ ਉੱਤੇ ਆਰਮੀ ਲੱਗੀ ਰਹੀ, ਹਾਂ ਕਿੰਨੀ ਦੇਰ ਇੰਨੀ ਤਾਦਾਦ ਵਿੱਚ ਲੱਗੀ, ਔਰ ਮੈਨੂੰ ਲੱਗਦਾ ਬੀਜੇਪੀ ਦਾ ਇਹ ਪਲਾਨ ਹੈ ਕਿ ਜਿਸ ਤਰ੍ਹਾਂ ਚਾਈਨਾ ਨੇ ਯੂਗਰ ਅਨਰੈਸਟ ਨੂੰ ਮੈਨੇਜ ਕੀਤਾ ਇਨ ਜ਼ਿੰਗਜ਼ਾਂਗ ਪ੍ਰੋਵਿੰਸ, ਜਾਂ ਪਾਕਿਸਤਾਨ ਨੇ ਗਿਲਗਿਟ ਬਾਲਟਿਸਤਾਨ ਵਿੱਚ ਜਿਹੜਾ ਉਹਨਾਂ ਨੇ ਸ਼ੀਆ ਰਿਜ਼ੈਂਟਮੈਂਟ ਨੂੰ ਘੋਟ ਕੇ ਮੈਨੇਜ ਕੀਤਾ, ਉਸੇ ਤਰ੍ਹਾਂ ਜਾਂ ਇਜ਼ਰਾਈਲ ਨੇ ਪੈਲਸਤੀਨੀਅਨਸ ਨੂੰ ਕੰਟਰੋਲ ਕਰਕੇ ਕਰਨ ਦੀ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸੇਮ ਵੇ ਬੀਜੇਪੀ ਹੈਜ਼ ਪਲਾਨਸ ਟੂ, ਕਿ ਅਗਰ ਤਾਂ ਬੰਦੇ ਬਣ ਜਾਂਦੇ ਨੇ ਜੋ ਉਹਨਾਂ ਦੇ
and it was not just that Jagmohan ne bahar kadya, they were targeted by a section of the Kashmiri population. They were, their women were, you know, atrocities with them, unhan nu bahar kadya. Ode baad campaign shuru hoya, ISI sponsored, in the Chenab regions of Jammu. Kyunki utthe jehdi minority villages si, which was the Hindus, unhan nu massacres kite ne. Aur ohi same objective siga, ke utthon vi unhan nu kat do. So there is a communal game going on. It is not just that it is very innocent, that it is about 370 or democratic rights. There is a communal game going on. Kashmiri pandits nu pehla kadya, fir Chenab de across vade massacres kite, ke utthe de jehde Hindu minorities vich ne, unhan nu utthe migration trigger karo. Tuhanu yaad hoega Prankot massacre, 29 villagers were killed in one night by the Lashkar-e-Toyba. Koi ohda jawab hai ohda? Mainu Vikram ji ek sawal da jawab do ki is mudde te ਜਸ਼ਨ ਮਨਾਉਣ ਦਾ ਹੱਕ ਹੈ ਨਹੀਂ ਆਈ ਥਿੰਕ ਇਟ ਇਜ਼ ਅ ਵੈਰੀ ਸੀਰੀਅਸ ਕੁਐਸਚਨ ਇਹਦਾ ਜਸ਼ਨ ਅਸੀਂ ਮਨਾਵਾਂਗੇ 30-40 ਸਾਲ ਬਾਅਦ ਜਦ ਕਸ਼ਮੀਰ ਦੀ ਟ੍ਰਬਲਡ ਹਿਸਟਰੀ 70 ਇਅਰਸ ਦੀ ਟ੍ਰਬਲਡ ਹਿਸਟਰੀ 30-40 ਸਾਲ ਬਾਅਦ ਅਗਰ ਸ਼ਾਂਤੀ ਆ ਜਾਏ ਔਰ ਉਹਦੇ ਬਾਅਦ ਕਸ਼ਮੀਰ ਵਿੱਚ ਕੋਈ ਟਰਬੂਲੈਂਸ ਨਾ ਹੋਏ ਯੈਸ ਜਸ਼ਨ ਜ਼ਰੂਰ ਮਨਾਓ ਅਗਰ ਨਹੀਂ ਔਰ ਅਗਰ ਉਹਦੀ ਅੱਗ ਲੱਗ ਜਾਂਦੀ ਹੈ ਕਿਉਂਕਿ ਲੋਕ ਇਹਨੂੰ ਜਿਹੜੇ ਲੋਕ ਅੱਜ ਜਸ਼ਨ ਮਨਾ ਰਹੇ ਆ ਜੇ ਕੱਲ ਨੂੰ ਉੱਥੇ ਕੁਝ ਇਹੋ ਜਿਹਾ ਹੁੰਦਾ ਹਾਲਾਤ ਵਿਗੜਦੇ ਹੈਗੇ ਆ ਉਹ ਕੀ ਜਵਾਬ ਦੇਣਗੇ ਦੇ ਵਿਲ ਹੈਵ ਐਗ ਔਨ देयर ਫੇਸ ਇੱਕ ਹੋਰ ਛੋਟਾ ਬ੍ਰੇਕ ਲਵਾਂਗਾ ਬ੍ਰੇਕ ਤੋਂ ਵਾਪਸ ਆਉਂਗਾ ਬਹੁਤ ਸੰਜੀਦਾ ਸਵਾਲ ਕਰਨ ਦੀ ਜ਼ਰੂਰਤ ਹੈ ਕਿ ਇਹ ਬਹੁਤ ਸੰਜੀਦਾ ਚਰਚਾ ਕਰਨ ਦੀ ਜ਼ਰੂਰਤ ਹੈ ਕਿ ਆ ਮੈਂ ਵਾਰ ਵਾਰ ਇਹ ਗੱਲ ਕਹਿ ਰਿਹਾ ਹਾਂ ਕਿਉਂਕਿ ਇਸ ਮੰਚ ਤੋਂ ਨਿਕਲੀ ਹਰ ਗੱਲ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚਦੀ ਹੈਗੀ ਆ ਤੁਸੀਂ ਉਸ 'ਤੇ ਰੈਕਟ ਵੀ ਕਰਦੇ ਹੈਗੇ ਆ ਸਾਡੀ ਇਸ ਮੰਚ ਤੋਂ ਇਹ ਅਪੀਲ ਹੈਗੀ ਆ ਕਿ ਤੁਸੀਂ ਸ਼ਾਂਤੀ ਰੱਖਣੀ ਹੈਗੀ ਆ ਕਾਨੂੰਨ ਨੂੰ ਆਪਦੇ ਹੱਥ ਵਿੱਚ ਨਹੀਂ ਲੈਣਾ ਹੈਗਾ ਗਾ ਜਿਹੜੀਆਂ ਚੀਜ਼ਾਂ ਹੋ ਰਹੀਆਂ ਜਿਹੜੇ ਜੇ ਬਦਲਾਵ ਹੋ ਰਹੇ ਆ ਉਸ ਦਾ ਭਵਿੱਖ ਦੇਖਣਾ ਚਾਹੀਦਾ ਹੈਗਾ ਭਵਿੱਖ ਦੀ ਗੋਦ ਵਿੱਚ ਕੀ ਹੈਗਾ ਪਰ ਅੱਜ ਜਿਹੜੇ ਫੈਸਲੇ ਹੋਏ ਆ ਉਹਨਾਂ ਫੈਸਲਿਆਂ 'ਤੇ ਬਹਿਸ ਆ ਜਿਹੜੀ ਉਹ ਹੋਣੀ ਚਾਹੀਦੀ ਹੈ ਅਤੇ ਅਸੀਂ ਕਰ ਰਹੇ ਹਾਂ ਬ੍ਰੇਕ ਤੋਂ ਵਾਪਸ ਆ ਕੇ ਫਿਰ ਕਰਾਂਗੇ ਜ਼ਰੂਰ ਚਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ ਜੰਮੂ ਕਸ਼ਮੀਰ ਅਤੇ ਕੇਂਦਰ ਦੇ ਫੈਸਲਿਆਂ ਕਿੱਥੇ ਕੀ ਬਦਲੇਗਾ ਪਹਿਲਾਂ ਸਾਡਾ ਮੌਜੂਦ ਹੈਗਾ ਚਰਚਾ ਕੇ ਵਧਾਵਾਂਗੇ ਆਖਰੀ ਹਿੱਸੇ ਵਿੱਚ ਹਾਂ ਅਸੀਂ ਅਤੇ ਇੰਪੋਰਟੈਂਟ ਇਨਫੋਰਮੇਸ਼ਨ ਵੀ ਤੁਹਾਨੂੰ ਦੇਦਾ ਜੰਮੂ ਕਸ਼ਮੀਰ ਪੁਨਰਗਠਨ ਬਿੱਲ ਆ ਜਿਹੜਾ 2019 ਰਾਜ ਸਭਾ 'ਚ ਪਾਸ ਹੋ ਗਿਆ 125 ਵੋਟ ਆ ਜਿਹੜੇ ਉਹ ਹੱਕ ਵਿੱਚ ਪਏ ਆ ਕਾਠ ਵਿਰੋਧ ਵਿੱਚ ਹੋਇਆ ਪਏ ਆ ਪਰਚੀਆਂ ਦਾ ਫੈਸਲਾ ਹੋਇਆ ਅਤੇ ਹੁਣ ਲੋਕ ਸਭਾ ਵਿੱਚ ਵੀ ਇਹਦਾ ਰਾਹ ਔਖਾ ਨਹੀਂ ਜਾਪ ਰਿਹਾ ਪ੍ਰਸਮਜੀਤ ਸਿੰਘ ਇੱਕ ਸਵਾਲ ਆ ਜਿਹੜਾ ਤੁਸੀਂ ਵਾਰ ਵਾਰ ਕਰਦੇ ਪਏ ਹੋ ਸੰਵਿਧਾਨ ਨੂੰ ਖਤਰਾ ਹੈਗਾ ਉਸ ਸਾਰੀਆਂ ਚੀਜ਼ਾਂ ਨੂੰ ਸਮਝਦੇ ਹੋਏ ਤੁਸੀਂ ਪੋਲੀਟੀਕਲ ਐਨਲਿਸਟ ਦੇ ਤੌਰ 'ਤੇ ਵਿਚਰਦੇ ਹੈਗੇ ਆ ਪ੍ਰਸਮਜੀਤ ਸਿੰਘ ਅਫਗਾਨਿਸਤਾਨ ਦਾ ਜਿਹੜਾ ਮਸਲਾ ਉੱਠਿਆ ਹੈਗਾ ਟਰੰਪ ਅਤੇ ਇਮਰਾਨ ਦੀ ਮੀਟਿੰਗ ਦੇ ਵਿੱਚ ਉਸ ਦੀ ਵਜ੍ਹਾ ਕਰਕੇ ਮਜਬੂਰੀ ਤਾਂ ਨਹੀਂ ਸੀ ਬੀਜੇਪੀ ਅੱਗੇ ਵੀ ਜਲਦੀ ਫੈਸਲਾ ਲੈਣਾ ਬਣਦਾ ਸੀ ਨਹੀਂ ਨਹੀਂ ਉਸ ਮਜਬੂਰੀ ਨੂੰ ਅਸੀਂ ਐਡਰੈਸ ਕਿਉਂ ਨਹੀਂ ਕਰਦੇ ਪਏ ਨਹੀਂ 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 ਮੈਨੂੰ ਦੇਖੋ ਇਹਨਾਂ ਦੀ ਕੋਈ ਇਹੋ ਜਿਹੀ ਨਹੀਂ ਇਹਨਾਂ ਨੇ ਆਪ ਹੀ ਦੋ ਵਾਰੀ ਵਾਅਦੇ ਕੀਤੇ ਸੀ ਇਹ ਤਾਂ ਚਾਹੁੰਦੇ ਸੀ ਪਿਛਲੀ ਵਾਰੀ ਵੀ ਇਹਨਾਂ ਨੇ ਪੋਲਰਾਈਜ਼ ਕਰਕੇ ਵੋਟਾਂ ਲਈਆਂ ਐਤਕੀ ਵੀ ਪੋਲਰਾਈਜ਼ ਕਰਕੇ ਵੋਟਾਂ ਲਈਆਂ ਹੁਣ ਇਹਦੇ ਨਾਲ ਇਹਨਾਂ ਨੂੰ ਇਹ ਲੱਗਦਾ ਕਿ ਕਲੀਅਰ ਏਜੰਡਾ ਜਿਹੜਾ ਹਿੰਦੂ ਰਾਸ਼ਟਰ ਦਾ ਆ ਉਹ ਸਿੱਧਾ ਸਿੱਧਾ ਸਾਹਮਣੇ ਆਉਣਾ ਚਾਹੀਦਾ ਤੁਸੀਂ ਇਸ ਨੂੰ ਇਸ ਫੈਸਲੇ ਨੂੰ ਸਿੱਧਾ ਸਿੱਧਾ ਜੰਮੂ ਕਸ਼ਮੀਰ ਦੀਆਂ ਵੋਟਾਂ ਨਾਲ ਜੋੜ ਕੇ ਦੇਖ ਰਹੇ ਹੋ ਬਿਲਕੁਲ ਉਹਦੇ ਨਾਲ ਹੀ ਆ ਹੁਣ ਕਰਨਾ ਕੀ ਆ ਜਿਸ ਤਰ੍ਹਾਂ ਗੋਆ ਦੇ ਵਿੱਚ ਕੀਤਾ ਜਿੱਦਣ ਗੋਆ ਨੂੰ ਆਜ਼ਾਦ ਕਰਾਇਆ ਉੱਥੇ 65% ਕੈਥੋਲਿਕ ਸੀਗੀ ਪਾਪੂਲੇਸ਼ਨ ਕ੍ਰਿਸਚੀਅਨ ਪਾਪੂਲੇਸ਼ਨ ਜਿਹੜੀ ਘੱਟ ਗਿਣਤੀ ਸੀਗੀ ਆਪਣੇ ਤੌਰ 'ਤੇ ਸੀਗੇ ਔਰ 35% ਦੇ ਜਿਹੜੇ ਕਰੀਬ ਸੀਗੇ ਉਹ ਹਿੰਦੂ ਸੀਗੇ ਹੁਣ ਇਹਦਾ ਬਿਲਕੁਲ ਰਿਵਰਸ ਆਰਡਰ ਹੋ ਗਿਆ ਮੌਜਾਂ ਆ ਬੀਜੇਪੀ ਦੀ ਉੱਥੇ ਗਾੜਿਆ ਸਾਰੀਆਂ ਨੈਸ਼ਨਲ ਮੀਟਿੰਗਾਂ ਉੱਥੇ ਹੁੰਦੀਆਂ ਇਹੀ ਕਸ਼ਮੀਰ ਦੇ ਵਿੱਚ ਹੋਣਾ ਉੱਥੇ ਬਿਲਕੁਲ ਕੋਈ ਇਹਨਾਂ ਦੇ ਮਨ ਵਿੱਚ ਆ ਕਸ਼ਮੀਰ ਜੰਮੂ ਦੇ ਜਿਹੜਾ ਹਿੱਸਾ ਆ ਉਹ ਆਲਰੇਡੀ ਡੈਡਲੀ ਅਗੇਂਸਟ ਆ ਕੁਝ ਉੱਥੇ ਪਾਕਿਸਤਾਨ ਤੋਂ ਮਾਈਗਰੈਂਟਸ ਜਿਹੜੇ ਸਿੱਖ ਅਤੇ ਹਿੰਦੂ ਉੱਥੋਂ ਆਏ ਸੀ ਕੁਦਰਤੀ ਆ ਉਹਨਾਂ ਦੇ ਇੱਕ ਦੁੱਖ ਦੀ ਰਾਗ ਵੀ ਹੈਗੀ ਆ ਉਹ ਪਹਿਲਾਂ ਅਗੇਂਸਟ ਆ ਹੋਰ ਇੱਥੋਂ ਜਾ ਕੇ ਜ਼ਮੀਨਾਂ ਖਰੀਦਣ ਦੀ ਇਜਾਜ਼ਤ ਜਿਹੜੀ ਮੇਨ ਗੱਲ ਆ ਇਹ ਇਹ ਹਿਮਾਚਲ ਪ੍ਰਦੇਸ਼ 'ਚ ਨਹੀਂ ਕਹਿਣਗੇ ਕਿ ਉੱਥੇ ਐਗਰੀਕਲਚਰ ਲੈਂਡ ਕਿਉਂ ਨਹੀਂ ਓਪਨ ਕਰਦੇ ਅਸੀਂ ਨਹੀਂ ਕਵਾਂਗੇ ਨਹੀਂ ਕਰਨਾ ਉਹਨਾਂ ਲੋਕਾਂ ਦਾ ਅਧਿਕਾਰ ਆ ਪਰ ਇਹ ਕਹਿਣਗੇ ਕਿ ਉੱਥੇ ਕਿਉਂ ਨਹੀਂ ਜ਼ਮੀਨਾਂ ਸਨ ਹੁਣ ਜਾ ਕੇ ਜ਼ਮੀਨਾਂ ਖਰੀਦਣਗੇ ਲੋਕਾਂ ਨੂੰ ਭੇਜਣਗੇ ਉੱਥੇ ਉੱਥੇ ਮੈਜੋਰਿਟੀ ਹੋ ਜੂਗੀ ਉਹਨਾਂ ਨੂੰ ਮੈਜੋਰਿਟਾਈਜ਼ ਕਰਨਗੇ ਪਰ ਇਦੋਂ ਤੱਕ ਕਿ ਇੱਥੇ ਤੱਕ ਇੰਨਾ ਤੱਕ ਹੋ ਜਾਏ ਕਿ ਉੱਥੇ ਸ਼ਾਂਤੀ ਹੋਊਗੀ ਗੋਆ ਤਾਂ ਸ਼ਾਂਤ ਸੀਗਾ ਗੋਆ ਸ਼ਾਂਤ ਹੋਣ ਕਰਕੇ ਸਾਰਾ ਕੁਝ ਈਜ਼ੀਲੀ ਚੁੱਪ ਚਪੀਤੇ ਹੋ ਗਿਆ ਗੋਆ ਬਹੁਤ ਛੋਟੀ ਸਟੇਟ ਸੀ ਗੋਆ ਦੀ ਇਹ ਹਿਸਟਰੀ ਨਹੀਂ ਸੀਗੀ ਪਰ ਇੱਥੇ ਜੇ ਉਹੋ ਹੀ ਐਡਵੈਂਚਰਿਜ਼ਮ ਜਿਹੜਾ ਬਾਰ ਬਾਰ ਕਰਨ ਦੀ ਕੋਸ਼ਿਸ਼ ਹੋਊਗੀ ਬਹੁਤ ਬੁਰੇ ਤਰੀਕੇ ਨਾਲ ਬੂਮਰੈਂਗ ਹੋਣ ਦੇ ਚਾਂਸਿਸ ਜ਼ਿਆਦਾ ਕਾਰਨ ਉਹ ਇੱਕ ਬੜਾ ਇੰਟਰਨੈਸ਼ਨਲੀ ਹੌਟਸਪੌਟ ਹੈ ਕਸ਼ਮੀਰ ਐਵੇਂ ਨਹੀਂ ਹੈਗਾ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ 'ਚ ਰੈਜ਼ੋਲਿਊਸ਼ਨ ਆ ਇੰਟਰਨੈਸ਼ਨਲ ਡਿਸਪਿਊਟਡ ਏਰੀਏ ਦਾ ਪਿਆ ਹੋਇਆ ਇਹ ਸਾਰੀਆਂ ਵਿੱਚੇ ਚੀਨ ਵਿੱਚੇ ਰਸ਼ੀਆ ਵਿੱਚੇ ਪਾ ਸਾਰਿਆਂ ਨੇ ਉੱਥੇ ਹੁਣ ਪੋਲਿਟਿਕਸ ਕਰਨ ਲਈ ਉੱਥੇ ਬੈਠ ਜਾਣਾ ਔਰ ਫਿਰ ਆਪਾਂ ਡੰਡੇ ਵਜਾਉਂਦੇ ਰਹੋ ਇੱਥੇ ਮੈਜੋਰਿਟੀ ਮਿਨੋਰਿਟੀ ਦਾ ਚੱਕਰ ਚੱਲੂਗਾ ਔਰ ਮੈਨੂੰ ਲੱਗਦਾ ਕਿ ਇਸ ਕਿਸਮ ਦਾ ਐਡਵੈਂਚਰਿਜ਼ਮ ਜੇ ਕਰਨਾ ਸੀ ਘੱਟੋ ਘੱਟ ਸਾਰੀਆਂ ਪਾਰਟੀਆਂ ਦਾ ਬਾਕੀ ਪਾਰਟੀਆਂ ਦਾ ਤਾਂ ਤੁਸੀਂ ਕੋਈ ਸਹਿਮਤੀ ਬਣਾਉਂਦੇ ਇਹ ਕਹਿੰਦੇ ਜੀ ਨਹੀਂ ਅਸੀਂ ਹੁਣ ਜਿਹੜਾ ਇਹਦਾ ਰਿਜ਼ਲਟ ਇਹ ਨਿਕਲੂਗਾ ਮੈਨੂੰ ਲੱਗਦਾ ਇੱਕ ਜਿਸ ਤਰੀਕੇ ਨਾਲ ਕੀਤਾ ਗਿਆ
बिल्कुल तो बिल्कुल सारे देश दियां स्टेटां दे अंदर एक बहुत वड्डा शंका पैदा करता कि ऐत किसी नाल भी साडा जिहड़ा ऑलरेडी एक करी पंजाब नाल हो चुका जिहड़ा मैं जून 84 दा बिल्कुल आ सिचुएशन सी। कोई बाहर नहीं सी निकल सकदा 6 दिन लई, कोई हिल नहीं सी सकदा, कोई किते पिंडो पिंडी आर्मी बिठाई हुई सी उस तरह बिठा के सानू ते पता कि की वार वार पंजाब नाल रिलेट करदे पए। कमलजीत सिंह सवाल हैगा, वैसे तुसीं मेरे सवाल नूं तुसीं नेगलेक्ट कर देना हैगा, मैं सवाल यही पूछना है कि मुख्य धारा में जम्मू कश्मीर आ जाएगा? तुसीं अज दा ना सोच के देखो, अज तो 10 साल का ना सोच के देखो, जिवें विक्रमजीत कह रहे हैं कि 30-40 साल बाद, 30-40 साल के स्पैम तो बाद असीं उदों जाके फ्यूचर दे सकते हैं जम्मू कश्मीर? जरूर बोलन, एक सैकंड, मैं एक सैकंड, तुसीं बार बार एक शब्द वरत रहे मुख धारा, यह की होंगी है? तुसीं मुख धारा की होंगी है? सारिया धारा मुख धारा है, तुसीं तो जानबूझ के भाषा यह बोल रहे हैं कि जिहड़ी आरएसएस की भाषा है कि एक मुख धारा बाकी कट धारा। आरएसएस दा सवाल ही पूछ रहा मैं, बिल्कुल सवाल ही पूछ रहा मैं, आरएसएस ने यह सवाल चुकया है कि जम्मू कश्मीर मुख धारा में आ जाएगा? हाँ तो बिल्कुल बिल्कुल, अपन मेरा मैनू लग रहा है मैं सवाल क्यों ना करा, क्यों ना करा सवाल, मैनू लगता है मुख धारा इदा नहीं बनती। जम्मू कश्मीर की मुख धारा जी है वो जम्मू कश्मीर के लोग तय कर सकते हैं। जम्मू कश्मीर के मुख धारा हूँ की समझते हो, पंजाब मुख धारा च आ गया, नॉर्थ ईस्ट मुख धारा च आ गया, इतने तो कोई 370 का मामला नहीं खत्म नहीं, बट अज भी पंजाब नूं लगता है कि असी एक साडे नाल ऐसा धक्का होया जिहदा अज तक साडे कोल इंसान, पंजाब नूं अज भी इदां लगदा कि पंजाब दे बिल्कुल पंजाब दे जरा सीम दे विच इह मानसिकता है, असी सारे इस मानसिकता दे नाल बहुत साडे डूंघे अंदर तसवीर है, जिहड़ा मनजीत सिंह बार बार पंजाब नाल रिलेट करदे पए ओह इसे करके रिलेट करदे, इह बिल्कुल बणदी है गल, क्योंकि पंजाब जिहड़ा हैगा उहनूं इकदम फील हुंदा है कि इह सब साडे नाल भी होया, इह सब होर ज्यादा होएगा, इहदा मतलब हुण सरकार इक ऐसी आ गई जिहड़ी बार बार ऐसा करेगी, ते इह पता नहीं किसे किहड़ी स्टेट नाल, पंजाब तों अलावा किसे होर सूबे विच भी इहो जिहा नॉर्थ ईस्ट, नॉर्थ ईस्ट सारे दे सारे दी इह हालत है। ईवन के तमिलनाडु दी लैंग्वेज दे क्वेश्चन नूं लै के तमिलनाडु या अपने जिहड़ी साउथ दीआं होर स्टेटां ने उहनां दे भाषा दे सवाल दे उत्ते बार बार इह फीलिंग जिहड़ी हैगी उत्थों निकलदी हैगी, वाइको दे बयान पिछले दिनां दे विच, लेकिन इक मिंट मैं इक चीज़ होर कहना चाहुंदा, बीजेपी दी प्रोपेगेंडा मशीनरी ने पिछले समय दे विच इह सिचुएशन क्रिएट कीती है पूरे देश दे विच कि अज यूपी वास्ते धारा सी, यूपी दे विच इक चाह दे खोखे दे उत्ते बैठे इक बंदे वास्ते धारा 370 दा सवाल जिहड़ा हैगा उह उहदे अपने रुजगार दे सवाल नालों वड्डा बणिया पिआ है। उत्तराखंड दे विच बैठे किसी रिमोट पिंड दे रिमोट बंदे वास्ते कश्मीर दा इशू जिहड़ा हैगा उह आपदे लोकल डिवेलपमेंट दे इशू नालों ज़्यादा वड्डा बणिया पिआ है। उहनां दी डिवेलपमेंट की होई है? वजह मैं इहो कहना चाहुंदा, इहनां दी प्रोपेगेंडा मशीनरी ने इक ऐसी पब्लिक परसैप्शन क्रिएट कीती है जिहने हालत पैदा करके, इस करके कश्मीर दी धारा 370 हटा के बीजेपी दा कोई इमीडिएट गोल कश्मीर दे विच शांति लियाणा नहीं है, बल्कि पूरे हिंदुस्तान नूं पोलराइज़ करना है। आउण वालीआं असैंबली इलैक्शनां इहदा टारगेट है। ठीक है प्रसन्न जी, मेरा कहना इह है आउण वालीआं असैंबली, नॉट जम्मू एंड कश्मीर ओनली, पूरे मुल्क पोलराइजेशन है उस पट्टी विच झोंकना चाह रहे ਜਿਹੜੀ CPI CPM CPL ਜਿਹੜੀਆਂ ਕਾਮਰੇਡ ਮਾਈਂਡਡ ਪਾਰਟੀਆਂ ਨੇ ਇਹਨਾਂ ਨੇ ਆਲਰੇਡੀ ਹਿੰਦੁਸਤਾਨ ਨੂੰ ਹਥਿਆਰਾਂ ਦੇ ਪੱਠੀ ਚੌਂਕਿਆ ਹੋਇਆ। ਜਿੰਨੀਆਂ ਸਟੇਟਾਂ 'ਚ ਤੁਸੀਂ ਦੇਖ ਲਓ ਹਰ ਜਗ੍ਹਾ 'ਤੇ ਇਹਨਾਂ ਦੀ ਇੰਟਰਫੇਰੈਂਸ ਹੈ, ਇੱਥੇ ਹਥਿਆਰ ਚੁਕਾਏ ਹੋਏ ਇਹਨਾਂ ਨੇ, ਹਰ ਜਗ੍ਹਾ ਦੇ ਉੱਤੇ ਐਂਟੀ ਜਿਹੜਾ ਗਵਰਨਮੈਂਟ ਕੰਮ ਕਰਦੇ ਆ, ਇਸਤੇਮਾਲ ਕਰ ਸਕਦੇ ਹਾਂ ਭਾਰਤ ਸ਼ਬਦ ਇਸਤੇਮਾਲ ਕਰ ਸਕਦੇ ਹਾਂ ਅਸੀਂ, ਬਿਲਕੁਲ ਭਾਰਤ ਸ਼ਬਦ ਇਸਤੇਮਾਲ ਕਰੋ ਫਿਰ। ਮੈਂ ਉਹੀ ਦੱਸ ਰਿਹਾ ਹਰ ਜਗ੍ਹਾ ਦੇ ਉੱਤੇ ਇਹਨਾਂ ਨੇ ਇਹ ਕੰਮ ਕੀਤਾ ਹੋਇਆ, ਇਸ ਕਰਕੇ ਇਹਨਾਂ ਦੇ ਨਾਲ ਤਾਂ ਅਸੀਂ ਕਦੀ ਸਹਿਮਤ ਹੋ ਨਹੀਂ ਸਕਦੇ, ਕਿਉਂਕਿ ਨਹੀਂ ਸੋਚ ਇਹੀ ਹੈ ਕਿ ਐਂਟੀ ਗਵਰਨਮੈਂਟ ਚੱਲਣਾ ਹੈ, ਇਹਨਾਂ ਨੇ ਇਤਰਾਜ਼ ਚੱਕਿਆ ਕਿ ਮੈਂ ਵਾਰ ਵਾਰ ਮੁੱਖ ਧਾਰਾ ਦੀ ਗੱਲ ਕਰ ਰਹੇ ਸੀ। ਹਾਂ ਮੁੱਖ ਧਾਰਾ ਵਾਲਾ ਇਤਰਾਜ਼, ਇਹਨਾਂ ਨੇ ਮੇਰੇ ਤੇ ਵੀ ਚੱਕਿਆ, ਤੁਸੀਂ ਮੈਂ ਵਾਰ ਵਾਰ ਉਸ ਸ਼ਬਦ ਨੂੰ ਕਿਉਂ ਵਧਾ ਰਿਹਾ, ਕੋਈ ਅੱਜ ਸੰਘ ਦਾ ਲਫ਼ਜ਼ ਨਹੀਂ ਹੈ, ਜਿੱਦਣ ਪੰਜਾਬ ਦੇ ਵਿੱਚ ਵੀ ਗੱਲ ਹੋਈ ਸੀ ਉਦੋਂ ਵੀ ਮੁੱਖ ਧਾਰਾ ਦੀ ਗੱਲ ਕੀਤੀ ਗਈ ਸੀ ਔਰ ਬਹੁਤ ਸਾਰੇ ਜਿਹੜੇ ਕੱਟੜਪੰਥੀ ਸੀਗੇ ਉਹ ਮੁੱਖ ਧਾਰਾ 'ਚ ਆਏ ਸੀਗੇ ਔਰ ਅੱਜ ਇਲੈਕਸ਼ਨ ਲੜਦੇ ਫਿਰਦੇ ਨੇ, ਕੋਈ ਕਾਂਗਰਸ ਤੋਂ ਇਲੈਕਸ਼ਨ ਲੜਦਾ, ਕੋਈ ਅਕਾਲੀ ਦਲ ਤੋਂ ਲੜਦਾ, ਕੋਈ ਪੰਜਾਬ ਪੂਰਾ ਮੁੱਖ ਧਾਰਾ 'ਚ ਹੈਗਾ। ਦੇਖੋ ਪੰਜਾਬ ਪੂਰਾ ਮੁੱਖ ਧਾਰਾ 'ਚ ਹੈਗਾ, ਦਾ ਕੁਛ ਕੁ ਬੰਦਿਆਂ ਨੂੰ ਛੱਡ ਦਿਓ ਤੁਸੀਂ, ਉਹ ਗਿਣਤੀ ਦੇ ਨੇ ਉਂਗਲੀਆਂ ਦੇ ਕਿੰਨੇ ਜਾ ਸਕਦੇ ਆ, ਬਾਕੀ ਸਾਰਾ ਪੰਜਾਬ ਅੱਜ ਮੁੱਖ ਧਾਰਾ 'ਚ ਹੈ ਔਰ ਆਪਣੇ ਕੰਮ 'ਚ ਲੱਗਿਆ ਹੈ। ਔਰ ਜਿੱਥੋਂ ਤੱਕ JNK ਦਾ ਸਵਾਲ ਹੈ, ਮੈਂ ਤੁਹਾਨੂੰ ਇੰਨੀ ਗੱਲ ਦੱਸ ਦੇਣਾ ਚਾਹੁੰਦਾ, JNK ਦੇ ਵਿੱਚ ਵੀ ਕੁਛ ਕੁ ਬੰਦੇ ਨੇ ਜਿਹੜੇ ਡਿਸਟਰਬੈਂਸ ਕ੍ਰੀਏਟ ਕਰ ਰਹੇ ਨੇ ਉੱਥੇ, ਜਿੱਦਣ ਉਹਨਾਂ ਦੇ ਪਿੱਛੋਂ ਦੀ ਕੁਛ ਕੁ ਬੰਦੇ, ਫਿਰ ਪੂਰਾ ਜੰਮੂ ਕਸ਼ਮੀਰ ਨੂੰ ਕਿਉਂ ਤੁਸੀਂ ਤਾਲਾ ਲਾਤਾ? ਜੇ ਕੁਛ ਕੁ ਬੰਦੇ ਸੀ ਤਾਂ ਉਹਨਾਂ ਥਰੂ ਡਿਸਟਰਬੈਂਸ ਤੁਸੀਂ ਪੂਰਾ, ਇੱਕ ਮਿੰਟ ਮੈਨੂੰ ਇੱਕ ਸਵਾਲ ਹੋਰ ਜਾਓ ਪੁਲਰ ਸਾਹਿਬ, ਤੁਸੀਂ ਉਹ ਤੁਸੀਂ ਉਹ ਟੂਰੇ ਸੱਦ ਲਏ, ਤੁਸੀਂ ਉਹ ਟੂਰੇ ਸੱਦ ਲਏ, ਅਮਰਨਾਥ ਯਾਤਰੀ ਤੁਸੀਂ ਉੱਥੋਂ ਸੱਦ ਲਏ ਹੈਗੇ ਆ, ਸਵਾਲ ਹੈ ਜਿਹੜੇ ਜੰਮੂ ਕਸ਼ਮੀਰ ਦੇ ਲੋਕਲ ਲੋਕ ਸੀ ਉਹਨਾਂ ਨੂੰ ਕਿਸ ਹਾਰੇ ਛੱਡਿਆ ਸੀ ਤੁਸੀਂ? ਦੇਖੋ ਜੇ ਜੰਮੂ ਦੇ ਵਿੱਚ ਜਿਹੜੀ ਹੈਗੀ ਹੈ ਕੋਈ ਐਸੀ ਡਿਸਟਰਬੈਂਸ ਨਹੀਂ, ਲੇਕਿਨ ਸ਼੍ਰੀਨਗਰ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਡਿਸਟਰਬੈਂਸ ਹੈਗੀ ਹੈ, ਲੇਕਿਨ ਜਦੋਂ ਇੰਨਾ ਵੱਡਾ ਫੈਸਲਾ ਲੈਣਾ ਸੀਗਾ ਮੇਰਾ ਸਵਾਲ ਤਾਂ ਤੁਸੀਂ ਸੁਣਦੇ ਨਹੀਂ ਪਏ ਪੁੱਲਰ ਸਾਹਿਬ, ਤੁਸੀਂ ਐਡਵਾਈਜ਼ ਜਾਰੀ ਕੀਤੀ ਅਮਰਨਾਥ ਯਾਤਰਾ, ਤੁਸੀਂ ਰੋਕਤੀ ਯਾਤਰੀਆਂ ਨੂੰ ਸੱਦ ਲਿਆ,
उत्थे टूरिस्ट गए थे उन्होंने सद लिया, जिहड़े बाहरले विद्यार्थी से उन्होंने सद लिया, जिहड़े जम्मू कश्मीर दे विच लोक रहिंदे आ उन्होंने तुसीं की दस्सिया? बिलकुल नहीं झूठ बोलिया, टैरर अटैक हो सकता भी होए ने, हो गया सवाल करते पे है कि साडे नाल धोखा किया गया है। उस टैरर अटैक के धोखे के सवाल के विचाले जम्मू कश्मीर के लोग अज की सोच? देखो लोगों की परसैप्शन की है, इट इज molded by many factors which might not be objective or truthful because ਲੋਕਾਂ ਦੇ ਆਪਣੇ sentiments ਹੁੰਦੇ ਨੇ ਔਰ ਜੋ ਉਹਨਾਂ ਦੇ ਲੀਡਰਸ ਕਹਿੰਦੇ ਨੇ, ਉਹਨਾਂ ਦੀ ਮੇਨ ਸਟ੍ਰੀਮ, ਉਹਨਾਂ ਦੀ ਜਿਹੜੇ ਮੀਡੀਆ ਆਊਟਲੈਟਸ ਉਹਨਾਂ ਦੀ ਕਹਿੰਦੀਆਂ ਨੇ, ਉਹਦੇ ਮੁਤਾਬਕ ਚੱਲਦੇ ਜਾਂ ਆਪਣੇ ਵਿਊ ਦੇ ਚੱਲਦੇ ਨੇ। ਟੈਰਰ ਅਟੈਕ ਵਾਜ਼ ਅ ਰੀਅਲ ਥ੍ਰੈਟ, ਤੁਸੀਂ ਦੇਖ ਲਓ LOC ਤੇ ਬੈਡ ਐਕਸ਼ਨਸ ਕਿੰਨੇ ਹੋ, ਇਨਫਿਲਟ੍ਰੇਸ਼ਨ ਬਿਲਡਸ ਕਿੰਨੇ ਹੋ, ਕੇਂਦਰ ਦੇ ਇਸ ਐਡਵਾਈਜ਼ਰੀ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ? ਨਹੀਂ ਬਿਲਕੁਲ ਨਹੀਂ, ਟੈਰਰ ਵਾਜ਼ ਅ ਐਬਸੋਲੂਟ ਥ੍ਰੈਟ and I think the larger geopolitical picture cannot be ignored in Kashmir. Look, Kashmir jada hai wo international dispute the level te hega, UN the resolutions ne Kashmir di direct linkage South Asia naal hegi hai, Afghanistan naal te bilkul direct Pakistan naal, China da bhi hissa hai shaks naam de, they are part of the dispute. China aur India di confrontation LSE te pendi hai Eastern Ladakh vich, theek hai na ji, unna ne ek bahut vadda sada area capture karke baithe hoye ne Ladakh da 62 वॉर दे बाद दे हैव कैप्चर्ड। नाउ द क्वेश्चन अराइजेस, पाकिस्तान की गेम की सी? पाकिस्तान US नूं ये कह रहा सीगा कि अगर तुसी अफगानिस्तान विद सैटलमेंट चाहते हो विद तालिबान और तुसी अपने ट्रुप्स पीसफुली विदड्रॉ कर लोगे फेस सेवर करके, तो तुसी इंडिया नाल कश्मीर ते मीडिएट करो और इंडिया नूं साडे नाल फोर्स करो कि साडे नाल गलबात शुरू वापस करे। इंडिया ने वो प्लान तोड़ता? इंडिया हैज़ एक्चुअली हिट एट दैट प्लान के पाकिस्तान US नू ब्लैकमेल कर रहा है, क्योंकि उन्हें पता US की बहुत जरूरत है पाकिस्तान की टू सैटल विद अमरीका। तो पाकिस्तान हूँ की रिएक्ट करेंगे? देखो इंडिया का पाकिस्तान US का रिएक्शन नहीं हूँ तक आया और पाकिस्तान का रिएक्शन इज शोइंग नर्वसनेस। जॉइंट सैशन दे शोइंग, उन्होंने स्टेटमेंट बड़ी ब्रीफ जी आई है, दे आर जस्ट लैशिंग आउट, जो कहते हैं गुस्से लैश आउट कर रहे हैं, क्योंकि देखो पाकिस्तान का रोल जो कश्मीर में है इज़ नॉट एट ऑल अ डेमोक्रेटिक रोल। पाकिस्तान ने हर किस्म की डर्टी गेम खेडी है कश्मीर विच। अनफॉर्चुनेटली पाकिस्तान इज नॉट, देखो उन्होंने अपने गिलगित बाल्टिस्तान जो उन्होंने पार्ट ऑफ कश्मीर ऑक्यूपाई किया है, तुम गिलगित बाल्टिस्तान के लोगों का हाल पूछो पाकिस्तान ने अंडर की है। कारगिल वॉर में गिलगित बाल्टिस्तान के सोल्जर्स कारगिल में जाके मरे अंडर पाकिस्तानी ऑर्डर, पाकिस्तान ने उन्होंने बॉडी तक नहीं एक्सैप्ट की, 300 बॉडी, एक मिनट मैं प्रोफेसर मनजीत सिंह यू हैव योर से प्लीज लेट, 300 बॉडी शिया सोल्जर की अज कारगिल की हाइट्स बरिड ने, दे डिड नॉट टेक दैम बैक, और जोड़े पाकिस्तानी ऑफिसर से पठान पंजाबी उन्होंने बॉडी पाकिस्तान ने तुरंत वापस ले ली। मैं काफ़ी सवाल करना विक्रम जी, वैसे तो इस डिबेट का वो सवाल हिस्सा नहीं है, पर जो भारत पाकिस्तान के विचाले चीज़ा अगे वधदियां पई है, जे मैं करतारपुर कोरीडोर जिक्र करा उस तो कोई इफेक्ट तो नहीं पवेगा? देखो करतारपुर कोरीडोर इज़ अ वेरी पॉजिटिव साइन, वेरी पॉजिटिव वे फॉरवर्ड फॉर बोथ कंट्रीज एंड आई थिंक बोथ गवर्नमेंट्स हैव नाउ कम टू वन। देखो इंडिया पाकिस्तान गल नहीं कर रहा, कोई गल करने तैयार नहीं है, बट करतारपुर कॉरिडोर मीटिंग्स हैव बीन हेल्ड, डेलीगेशंस हैव गॉन अक्रॉस एंड दे हैव कम टू सम यूनैनिमिटी, सो इट इज़ वेरी पॉजिटिव। बट हुन पाकिस्तान की करता हैगा आफ्टर दिस कश्मीर की जिहड़ा कुलभूषण यादव नूं काउंसलर एक्सेस देना उत्ते इशू, करतारपुर ते जिहड़े होर पाकिस्तान ने करना हैगा उत्ते की करता है, दैट नाउ कम्स अंडर अ बिट ऑफ क्वेश्चन मार्क। टेरिटरी दा हिस्सा है ना ये सारे फैसले, साडी टेरिटरी दा हिस्सा। केपी मैं एक गल तुहानूं होर दसदा, इट हैज़ बिकम नाउ अ सिंपल अफेयर के अगर तुसी करतारपुर साहब कोरिडोर नूं सैबोटाज करना चाहो तो तुसी कहो जी इत्थे सानूं 3 बंदूकां मिल गईआं, 3 ग्रनेड मिल गए तो करतारपुर नूं हुण खतरा है जी टैररिज्म दा, ठीक है, इट माइट बी रियल इट माइट बी फॉल्स,
अमरनाथ यात्रा 2016 च पिलग्रिम्स नहीं मारे अठा तुसी बिलकुल ही एक साइड लैके बैठे बिलकुल वाजिब तुहाडा सवाल है बिलकुल मतलब किसी ना किसी तरीके उस मूव बिल्कुल स्कटल हो सकती है कारण यह है कि जे एसकेलेट होंगी है वह बिचे गल्ला जिथे दिथे उत्थे स्टैंड स्टेल हो जाएगियां मैनू इस गल का पूरा पूरा खतरा बनया पर असी यही अरदास करते हैं विश करते हैं कि वह इस इशू के नाल ना मिलाया जाए तो वह साढ़े जिहड़े दर्शन अमरनाथ यात्रा से बहुत जबरदस्त अटैक्स हुए हैं 2000 दी एक दे बाद 70-80 बंदे मारे ने 2016 पिलग्रम्स दे बस दे उपर फायर करके 9 बंदे मारे ने जम्मू कश्मीर आ जाएगा असीं सवाल किया तारा 370 के खात्मे नाल कि आगाज़ होगा इस दे जिहड़े प्रभाव है कि वह देश के अंदरूनी सियासत भी पैन के ते देश तो बाहरली सियासत जी कौमांतरी पद्धर की उत्थे जाके भी पैन के ते इस सारिया चीज़ों कोर्ट में चुनौती भी दी जाएगी पर सवाल यह है कि जिहड़ियां चुनौतियां बहुत अगे खड़ियां है साडे विकास के दावियां दे विचाले बेरोज़गारी के सवालों के विचाले भुखमरी की कुट के विचाले गरीबी के विचाले उन्हां चुनौतियों असी किवें निपटांगे सवाल बड़े देश के अगे खड़े हैगे आ कल्ला कश्मीर सवाल नहीं हैगा सवाल है साडे जमीर का भी हैगा साडी रोटी का भी हैगा साडी भुख का भी हैगा साडी नौकरी का भी हैगा बहुत धन्यवाद।